ਪੰਛੀ ਜਦ ਵਿੜੇ ਵਿੱਚ ਆ ਜਾਂਦੇ ਨੇ ਉੱਡਦੇ ਬਹਿੰਦੇ ਚੁੱਪ ਚੁੱਪੀ ਤੇ ਦਿਲ ਦੀ ਤਾਰ ਲਾ ਜਾਂਦੇ ਸੀ ਜੁੜੇ ਹੋਏ ਤੁਹਾਨੂੰ ਮੈਗਨੀਫਾਈ ਕਰਦੇ ਤਾਂ ਵੱਡਾ ਰੂਪ ਬਣਾ ਕੇ ਪੇਸ਼ ਕੀਤਾ ਜਾਏਗਾ ਤੇ ਤੁਸੀਂ ਪੂਰੀ ਰਾਤ ਤੁਸੀਂ ਚੱਲੇ ਸੀ ਬਾਕੀ ਜੋ ਕੁਮਾਰ ਪੁੱਤਰ ਜਿੰਨੇ ਮੁੱਲ ਤਾਰ ਰਹੇ ਦੇਸ਼ ਸ਼ਰਮਾ ਦਾ ਨੀਵੀ ਪਾ ਕੇ ਸਰ ਜਾਂਦਾ ਹੈ ਲੋਰੀ ਦੇ ਦੇ ਬਾਬਲ ਤੋਂ ਭਾਵੇਂ ਚੋਰੀ ਦੀ ਲੋਰੀ ਦੇ ਦੇ ਕੋਈ ਕੁਛ ਬੈਠ ਨਹੀਂ ਸਿੱਖਦਾ ਸਾਡੇ ਬੰਦੇ ਤੇ ਕਾਲੇ ਨੇ ਨਾ ਪੰਜਾਬੀ ਦੇ ਫਸਟ ਕਰਦੇ ਫਿਲਮ ਵਾਰਤਾ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਜਸਵੀਰ ਵੱਲੋਂ ਸਤਿ ਸ੍ਰੀ ਅਕਾਲ ਦੋਸਤੋ ਕਿਤਾਬਾਂ ਵਰਗੇ ਲੋਕ ਪ੍ਰੋਗਰਾਮ ਤਹਿਤ ਅਸੀਂ ਤੁਹਾਨੂੰ ਵੱਖ ਵੱਖ ਸਾਹਿਤਕਾਰਾਂ ਨਾਲ ਮਿਲਾਉਂਦੇ ਰਹਿੰਦੇ ਹਾਂ ਜਿਨ੍ਹਾਂ ਵਿੱਚ ਅਕਸਰ ਇਹ ਵੇਖਿਆ ਜਾਂਦਾ ਹੈ ਕਿ ਜਿਹੜੇ ਸਾਹਿਤਕਾਰ ਇੱਕ ਨੁੱਕਰ ਵਿੱਚ ਬੈਠ ਕੇ ਸਾਹਿਤਕਾਰੀ ਕਰਦੇ ਨੇ ਉਹ ਤੇ ਇੱਕ ਉਹ ਜੋ ਅੱਜ ਦੇ ਸਮੇਂ ਵਿੱਚ ਆਪਣਾ ਨਾਮ ਚਮਕਾ ਚੁੱਕੇ ਨੇ ਨਵੇਂ ਸਾਹਿਤਕਾਰਾਂ ਨੂੰ ਰਾਹ ਦਸੇਰਾ ਪੜ੍ਹਦੇ ਨਜ਼ਰ ਆਉਂਦੇ ਨੇ ਉਹਨਾਂ ਨਾਲ ਅਕਸਰ ਮੁਲਾਕਾਤ ਕਰਦੇ ਰਹਿੰਦੇ ਹਾਂ ਅੱਜ ਅਸੀਂ ਜਿਸ ਸਾਹਿਤਕਾਰ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਲਈ ਆਏ ਹਾਂ ਉਹ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ ਆਓ ਮਿਲਦੇ ਹਾਂ ਗੁਰਭਜਨ ਗਿੱਲ ਜੀ ਨਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜਸਵੀਰ ਸਤਿ ਸ੍ਰੀ ਅਕਾਲ ਗਿੱਲ ਸਾਹਿਬ ਸਾਡੇ ਦਰਸ਼ਕਾਂ ਨੇ ਇਹ ਹਮੇਸ਼ਾ ਤਮੰਨਾ ਰੱਖੀ ਹੈ ਕਿ ਜਿਸ ਸਾਹਿਤਕਾਰ ਨੂੰ ਮਿਲਣਾ ਹੈ ਉਹਦਾ ਜਨਮ ਤੇ ਜੀਵਨ ਕਿਹੋ ਜਿਹਾ ਹੈ ਜਾਣਨਾ ਚਾਹੁੰਦੇ ਨੇ ਤੁਸੀਂ ਆਪਣੇ ਜਨਮ ਬਾਰੇ ਤੇ ਜੀਵਨ ਬਾਰੇ ਸਾਨੂੰ ਦੱਸੋ ਜਸਵੀਰ ਮੇਰਾ ਜਿਹੜਾ ਆਪਣਾ ਜੱਦੀ ਪਿੰਡ ਹੈ ਉਹ ਤਾਂ ਪਾਕਿਸਤਾਨ 'ਚ ਰਹਿ ਗਿਆ ਨਾਰੋਵਾਲ ਤਹਿਸੀਲ ਜਿਹੜੀ ਹੁਣ ਜ਼ਿਲ੍ਹਾ ਬਣ ਗਿਆ ਉਹਦੇ 'ਚ ਇੱਕ ਨੇਧੋ ਕੇ ਪਿੰਡ ਸੀ ਛੋਟਾ ਜਿਹਾ ਪਰ 47 ਜਦੋਂ ਉੱਧਰ ਕੇ ਸਾਡਾ ਟੱਬਰ ਆਇਆ ਤਾਂ ਕੁਛ ਚਿਰ ਕੁਲਾਰਾਂ ਪਿੰਡ ਉੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਉਸ ਤੋਂ ਬਾਅਦ ਵਿੱਚ ਬਸੰਤਕੋਟ ਪਿੰਡ ਸਾਡਾ ਜਿਹੜਾ ਡੇਰਾ ਬਨੰਗ ਤਹਿਸੀਲ ਦੇ ਵਿੱਚ ਉੱਥੇ 2 ਮਈ 1953 ਨੂੰ ਮੇਰਾ ਜਨਮ ਮੇਰੀ ਮਾਂ ਤੇਜ ਕੌਰ ਦੀ ਕੁੱਖੋਂ ਹੋਇਆ ਬਾਪੂ ਜੀ ਸਰਦਾਰ ਹਰਨਾਮ ਸਿੰਘ ਅਸੀਂ 4 ਭੈਣ ਭਰਾ ਹਾਂ ਕੁੱਲ ਮੈਂ ਸਭ ਤੋਂ ਨਿੱਕਾ ਤੇ ਵੱਡੀ ਭੈਣ ਹੈ ਸਾਡੀ ਜਿਹੜੀ ਪਾਰਟੀਸ਼ਨ ਵੇਲੇ 8 ਸਾਲ ਦੀ ਸੀ ਮਨਜੀਤ ਕੌਰ ਉਸ ਤੋਂ ਨਿੱਕੇ ਮੇਰੇ ਵੱਡੇ ਵੀਰ ਪ੍ਰਿੰਸੀਪਲ ਜਸਵੰਤ ਸਿੰਘ ਗਿੱਲ ਜਿਹੜੇ ਦੁਰਾਹੇ ਰਹੇ ਨੇ ਉਹ 3.5 ਸਾਲ ਦੇ ਸੀ ਉਸ ਤੋਂ ਬਾਅਦ 'ਚ ਦੂਸਰੇ ਮੇਰੇ ਵੱਡੇ ਭਾਈ ਸਾਹਿਬ ਉਹ ਉਦੋਂ ਅਜੇ ਉਹਨਾਂ ਦਾ ਬਰਥ ਹੋਣ ਵਾਲਾ ਸੀ ਉਹ 1947 ਤੋਂ ਬਾਅਦ ਉਹਨਾਂ ਦਾ ਬਰਥ ਹੋਇਆ ਉਸ ਪਿੰਡ 'ਚ ਰਹਿੰਦਿਆਂ ਜਿਹੜੇ ਪੇਂਡੂ ਨਿਆਣੇ ਆਮ ਪ੍ਰਾਇਮਰੀ ਸਕੂਲਾਂ 'ਚ ਪੜ੍ਹਦੇ ਆ ਪਿੰਡ ਦੇ ਪ੍ਰਾਇਮਰੀ ਸਕੂਲ 'ਚੋਂ ਮੈਂ ਪ੍ਰਾਇਮਰੀ ਕੀਤੀ ਪਰ ਖੁਸ਼ਕਿਸਮਤੀ ਇਹ ਸੀ ਕਿ ਮੇਰੇ ਜਿਹੜੇ ਅਧਿਆਪਕ ਸੀ ਖਾਸ ਕਰਕੇ ਗਿਆਨੀ ਸੁਰਜੀਤ ਸਿੰਘ ਜਿਹੜੇ ਪੰਜਾਬੀ ਦੇ ਮੇਰੇ ਅਧਿਆਪਕ ਵੀ ਰਹੇ ਔਰ ਹੁਣ ਤੱਕ ਮੇਰੀ ਜ਼ਿੰਦਗੀ 'ਚ ਉਹਨਾਂ ਦਾ ਬੜਾ ਵੱਡਾ ਰੋਲ ਹੈ ਲਿਖਾਈ ਪੱਖੋਂ ਔਰ ਚੰਗਾ ਅਦ ਪੜ੍ਹਨ ਪੱਖੋਂ ਪਹਿਲੀ ਲਾਗ ਉਹਨਾਂ ਤੋਂ ਲੱਗੀ ਉਸ ਤੋਂ ਬਾਅਦ 'ਚ ਨੇੜੇ ਸਾਡੇ ਸ਼੍ਰੀ ਬਾਬਾ ਲਾਲ ਹਾਈ ਸਕੂਲ ਸੀ ਉੱਥੋਂ ਮੈਂ 10ਵੀਂ ਪਾਸ ਕੀਤੀ ਉੱਥੇ ਗਿਆਨੀ ਜਸਵੰਤ ਸਿੰਘ ਮੇਰੇ ਅਧਿਆਪਕ ਬਣੇ ਜਿਹੜੇ ਆਪ ਬੜਾ ਅੱਛਾ ਪੜ੍ਹਦੇ ਲਿਖਦੇ ਸੀ ਮਾਸਟਰ ਸੀ ਸਾਡੇ ਪੰਜਾਬੀ ਦੇ ਤੇ ਉਸ ਤੋਂ ਬਾਅਦ ਕਾਲਜ ਜਦੋਂ ਜਾਣਾ ਸੀ ਤੇ ਕਾਲਜ ਸਾਡੇ ਪਿੰਡ ਦੇ ਨੇੜੇ ਖੁੱਲ੍ਹ ਗਿਆ ਕਾਲਾ ਅਫਗਾਨਾ ਗੁਰੂ ਨਾਨਕ ਕਾਲਜ ਜਿਸ ਨੂੰ ਅੱਜ ਦੀ ਦੁਨੀਆਂ 'ਚ ਸਰਕਾਰੀ ਨੌਕਰੀ ਵਾਲੇ ਕਾਲਾ ਪਾਣੀ ਕਹਿੰਦੇ ਆ ਪਰ ਮੇਰੇ ਵਾਸਤੇ ਉਸ ਤੋਂ ਮੁਕੱਦਸ ਥਾਂ ਕੋਈ ਨਹੀਂ ਜਿੱਥੇ ਮੈਨੂੰ ਸੁਰਿੰਦਰ ਗਿੱਲ ਹੋਰਾਂ ਕੋਲੋਂ ਪੜ੍ਹਨ ਦਾ ਮੌਕਾ ਮਿਲਿਆ ਮੋਹਨ ਸਪਰਾ ਕੋਲੋਂ ਪੜ੍ਹਨ ਦਾ ਮੌਕਾ ਮਿਲਿਆ ਤੇ ਉਸ ਚੌਗਿਰਦੇ ਦੇ ਵਿੱਚੋਂ ਮੈਨੂੰ ਉਹਨਾਂ ਪਾਉਣਾ ਦੇ ਵਿੱਚੋਂ ਮੈਨੂੰ ਅਮਰਜੀਤ ਗੁਰਦਾਸਪੁਰ ਸੁਣਨ ਦਾ ਮੌਕਾ ਮਿਲਿਆ ਉਸੇ ਕਾਲਜ ਜਦੋਂ ਗੁਰੂ ਨਾਨਕ ਸ਼ਤਾਬਦੀ ਸੀ 1969 ਦੇ ਵਿੱਚ ਤਾਂ ਉਸ ਕਾਲਜ ਜਿਹੜਾ ਕਵੀ ਦਰਬਾਰ ਹੋਇਆ ਉਹਦੇ ਪ੍ਰੋਫੈਸਰ ਮੋਹਨ ਸਿੰਘ ਸਰਦਾਰ ਸੂਬਾ ਸਿੰਘ ਜਗਤਾਰ ਮੀਸ਼ਾ ਸਰਦਾਰ ਸੂਬਾ ਸਿੰਘ ਸੁਰਜੀਤ ਪਾਤਰ ਕਸ਼ਮੀਰ ਕਾਦਰ ਇਹਨਾਂ ਸਾਰਿਆਂ ਲੋਕ ਸਤਿੰਦਰ ਸਿੰਘ ਨੂਰ ਇਹਨਾਂ ਸਾਰਿਆਂ ਲੋਕਾਂ ਨੂੰ ਸੁਣਨ ਦਾ ਮੌਕਾ ਮਿਲਿਆ ਮੈਨੂੰ ਲੱਗਦਾ ਕਿ ਸੁਭਾਗ ਵਿਰਲੇ ਬੱਚਿਆਂ ਨੂੰ ਮਿਲਦਾ ਹੈ ਔਰ ਮੈਨੂੰ ਅੱਜ ਤੱਕ ਚੇਤੇ ਆ ਕਿ ਜਦੋਂ ਮੈਂ ਉਹਨਾਂ ਦੀ ਖਾਤਰ ਤਵਾਦਾ ਦੇ ਵਿੱਚ ਨਿਆਣਿਆਂ ਨੂੰ ਡਿਊਟੀ ਲੱਗੀ ਸੀ ਜਿਹੜੀ ਸਾਡੀ ਚਾਹ ਬਣੇ ਪਿਆਰ ਹੈ ਸਰ ਜੀ ਕਰਦਾ ਸੀ ਕਿ ਕੋਈ ਉਹ ਵਕਤ ਵੀ ਆਵੇ ਜਦੋਂ ਅਸੀਂ ਵੀ ਇਹਨਾਂ ਵਾਂਗ ਕਿਸੇ ਹੋਰ ਬੱਚਿਆਂ ਤੋਂ ਸੇਵਾ ਕਰਵਾਈਏ ਤੇ ਇੰਜ ਇੱਕ ਰੋਲ ਮਾਡਲ ਬਣ ਗਏ ਕਿ ਪ੍ਰੋਫੈਸਰ ਮੋਹਨ ਸਿੰਘ ਨੂੰ ਅਸੀਂ ਵੇਖਿਆ ਹੋਇਆ ਅਸੀਂ ਨੇੜਿਓਂ ਵੇਖਿਆ ਹੋਇਆ ਸਰ ਸੂਬਾ ਸਿੰਘ ਨੂੰ ਨੇੜਿਓਂ ਵੇਖਿਆ ਹੋਇਆ
ਤੇ ਬਾਅਦ ਜਦੋਂ 1971 ਚ ਮੈਂ ਲੁਧਿਆਣੇ ਆ ਗਿਆ ਜਿਸ ਦਿਨ ਖਾਲਸਾ ਕਾਲਜ ਪੜ੍ਹਨ ਵਾਸਤੇ ਬੀ ਏ ਪਾਰਟ ਟੂ ਚ ਤਾਂ ਡਾਕਟਰ ਐਸ ਪੀ ਸਿੰਘ ਹੋਰਾਂ ਦੀ ਸੋਹਬਤ ਸੀ ਇੱਥੇ ਮੇਰੇ ਅਧਿਆਪਕ ਸੀ ਉਹ ਜਿਹੜੇ ਬਾਅਦ ਚ ਵਾਈਸ ਚਾਂਸਲਰ ਬਣੇ ਗੁਰੂ ਨਾਨਕ ਯੂਨੀਵਰਸਿਟੀ ਦੇ ਉਹਨਾਂ ਨੇ ਬੜੀਆਂ ਅਪਰਚੁਨਿਟੀਜ਼ ਦਿੱਤੀਆਂ ਬੜੇ ਮੌਕੇ ਦਿੱਤੇ ਸਾਨੂੰ ਵੱਡੇ ਤੋਂ ਵੱਡੇ ਬੰਦਿਆਂ ਨੂੰ ਮਿਲਣ ਗਿਲਣ ਦੇ ਜਿਹਦੇ ਚ ਜਸਵੰਤ ਸਿੰਘ ਕੰਵਲ ਸਾਹਿਬ ਸਨ ਜਿਸ ਚ ਪ੍ਰੀਤਮ ਸਿੰਘ ਸਨ ਜਿਸ ਚ ਸੋਹਣ ਸਿੰਘ ਸੀਤਲ ਸਨ ਜਿਸ ਚ ਮੋਹਨ ਸਿੰਘ ਜੀ ਸਨ ਐਸ ਐਸ ਨਰੂਲਾ ਸਾਹਿਬ ਸਨ ਸੰਤ ਸਿੰਘ ਸੇਖੋ ਸਨ ਜਿਹਨਾਂ ਨੂੰ ਅਸੀਂ ਸਮਝ ਲਓ ਵੀ ਜਿਵੇਂ ਵੱਡੇ ਬਿਰਖ ਦੀ ਟਾਹਣੀ ਟਾਹਣੀ ਘੁੰਮ ਜਾਈਦਾ ਨਾ ਸੇਖੋ ਸਾਹਿਬ ਨੂੰ ਅਸੀਂ ਇਸ ਨੂੰ ਲਾਡੀਆਂ ਕਰਦੇ ਰਹੇ ਹਾਂ ਤੇ ਇੰਝ ਲੱਗਦਾ ਹੁੰਦਾ ਜਸਵੀਰ ਕਈ ਵਾਰ ਕਿ ਯਾਰ ਏਡੀ ਵੱਡੀ ਰਹਿਮਤ ਤਾਂ ਹੀ ਮਿਲ ਸਕੀ ਵੀ ਸਾਡੇ ਅਧਿਆਪਕ ਡਾਕਟਰ ਐਸ ਪੀ ਸਿੰਘ ਸੀ ਜੇ ਅਧਿਆਪਕ ਸਾਡੇ ਕੋਈ ਸਿਰਫ ਸਿਲੇਬਸ ਦੇ ਗੁਲਾਮ ਲੋਕ ਹੁੰਦੇ ਤਾਂ ਸ਼ਾਇਦ ਉਹ ਨਸੀਬ ਨਾ ਹੁੰਦਾ ਜਿਹੜਾ ਅਸੀਂ ਮੌਕਾ ਮਾਣ ਲਿਆ ਸੋ ਮੈਨੂੰ ਇੰਝ ਲੱਗਦਾ ਹੁੰਦਾ ਮੈਂ ਇਹ ਗੱਲ ਸਰੋਤਾਂ ਨੇ ਵੀ ਸਾਂਝੀ ਕਰਨੀ ਚਾਹਾਂਗਾ ਕਿ ਅਧਿਆਪਕ ਜਿਹੜਾ ਨਾ ਜੇ ਤੇ ਉਹਦੇ ਚ ਤੇਲ ਚਿਰਾਗ ਚ ਹੈਗਾ ਤੇ ਬੱਤੀ ਵੀ ਜਿਹਨੂੰ ਵੱਟੀ ਕਹਿੰਦੇ ਸਾਡੇ ਪਿੰਡ ਨਾਲ ਉਹ ਠੀਕ ਤਰ੍ਹਾਂ ਵੱਟ ਕੇ ਠੀਕ ਨੂੰ ਦੀ ਪਾਈ ਹੋਈ ਹੈ ਤਾਂ ਹਰ ਹਨੇਰੇ ਨੂੰ ਚੀਰਨ ਦੇ ਸਮਰੱਥ ਹੈ ਤੇ ਜੇ ਵਿੱਚ ਤੇਲ ਹੈ ਨੀ ਜੇ ਸਾਡੇ ਮਾਫ਼ ਕਰਨਾ ਬਹੁਤ ਸਾਰੇ ਅਧਿਆਪਕਾਂ ਚ ਸਿਰਫ ਇੱਕ ਭਰਮ ਹੁੰਦਾ ਭਰਮ ਦੀ ਬੱਤੀ ਹੁੰਦੀ ਹੈ ਤੇ ਤੇਲ ਵਿੱਚ ਜਿਹੜਾ ਹੁੰਦਾ ਉਹ ਸਿਰਫ ਸਿਲੇਬਸ ਦਾ ਹੁੰਦਾ ਪਰ ਅਧਿਆਪਕ ਕੋਲ ਹੋਰ ਬੜਾ ਕੁਛ ਹੋਣਾ ਚਾਹੀਦਾ ਜਿਹੜਾ ਰਾਹ ਦਸੇਰਾ ਬਣ ਸਕੇ ਤੇ ਮੈਨੂੰ ਲੱਗਦਾ ਕਿ ਮੇਰੇ ਅਧਿਆਪਕ ਡਾਕਟਰ ਐਸ ਪੀ ਸਿੰਘ ਹੋਰਾਂ ਕੋਲ ਉਹਨਾਂ ਵਕਤਾਂ ਦੇ ਹੋਰ ਅਧਿਆਪਕ ਵੀ ਮੇਰੇ ਬਹੁਤ ਚੇਤੇ ਆ ਰਹੇ ਹਰਿੰਦਰ ਸਿੰਘ ਖਾਲਸਾ ਯਾਦ ਆ ਰਹੇ ਨੇ ਪ੍ਰੋਫੈਸਰ ਹਰਭਜਨ ਸਿੰਘ ਦਿਓਲ ਮੇਰੇ ਅਧਿਆਪਕ ਨਹੀਂ ਸੀ ਪਰ ਸੁਧਾਰ ਭਾਵੇਂ ਪੜ੍ਹਾਉਂਦੇ ਸੀ ਪਰ ਜਦੋਂ ਸਾਨੂੰ ਆਉਂਦੇ ਸੀ ਤੇ ਨਵੀਂ ਕਿਤਾਬ ਬਾਰੇ ਗੱਲ ਕਰਦੇ ਸੀ ਮੈਂ ਔਰ ਮੇਰਾ ਦੋਸਤ ਸ਼ਮਸ਼ੇਰ ਸਿੰਘ ਸੰਧੂ ਅਸੀਂ ਦੋਵੇਂ ਰਲ ਕੇ ਮੁਕਾਬਲੇ ਚ ਕਿਤਾਬਾਂ ਪੜ੍ਹਦੇ ਹੁੰਦੇ ਸੀ ਤੇ ਤਾਂ ਹੀ ਪੜ੍ਹਦੇ ਸੀ ਵੀ ਸਾਡੇ ਅਧਿਆਪਕ ਕਿਤਾਬਾਂ ਹੁੰਦੀਆਂ ਸੀ ਸੁਰਜੀਤ ਸਿੰਘ ਤੈਨੂੰ ਯਾਦ ਆ ਰਹੇ ਨੇ ਜਿਹੜੇ ਸਾਡੇ ਲਾਇਬ੍ਰੇਰੀਅਨ ਸੀ ਲਾਇਬ੍ਰੇਰੀ ਵਿੱਚ ਨਵੀਂ ਜਿਹੜੀ ਕਿਤਾਬ ਆਉਂਦੀ ਸੀ ਉਸ ਬਾਰੇ ਸਭ ਤੋਂ ਪਹਿਲਾਂ ਉਹ ਸਾਨੂੰ ਦੱਸਦੇ ਸੀ ਮੇਰੇ ਪ੍ਰਿੰਸੀਪਲ ਸਰਦੂਲ ਸਿੰਘ ਯਾਦ ਆ ਰਹੇ ਨੇ ਜਿਹੜੇ ਮੇਰੇ ਉਸ ਵੇਲੇ ਕਾਲਜ ਦੇ ਪ੍ਰਿੰਸੀਪਲ ਸੀ ਜਿਨ੍ਹਾਂ ਨੇ ਜਦੋਂ ਅਸੀਂ ਗਵਰਨਮੈਂਟ ਕਾਲਜ ਐਮ ਏ ਕਰਨ ਗਏ ਤੇ ਲਾਇਬ੍ਰੇਰੀ ਨੇ ਕਿਹਾ ਸੀ ਕਿ ਇਹਨਾਂ ਨੂੰ ਜਿਹੜੀ ਵੀ ਕਿਤਾਬ ਚਾਹੀਦੀ ਐਮ ਏ ਵਾਸਤੇ ਉਹਦੇ ਲਈ ਇਹਨਾਂ ਨੂੰ ਲਾਇਬ੍ਰੇਰੀ ਵੱਲੋਂ ਛੋਟ ਹੈ ਕਿ ਲਾਹੌਰ ਬੁੱਕ ਸ਼ਾਪ ਤੋਂ ਜਾਂ ਰਾਇਲ ਬੁੱਕ ਡਿਪੋ ਜਿਹੜੀ ਕਿਤਾਬ ਵੀ ਖਰੀਦ ਕੇ ਲੈ ਕੇ ਆਉਣ ਉਹ ਤੁਸੀਂ ਐਂਟਰ ਕਰਨੀ ਹੈ ਔਰ ਇਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਕਿਤਾਬ ਇਹਨਾਂ ਨੂੰ ਨਹੀਂ ਮਿਲ ਸਕੀ ਜਦਕਿ ਅਸੀਂ ਉਸ ਕਾਲਜ ਪੜ੍ਹਦੇ ਨਹੀਂ ਸੀ ਅਸੀਂ ਉੱਥੋਂ ਬੀ ਏ ਕਰਕੇ ਗਵਰਨਮੈਂਟ ਕਾਲਜ ਜਾ ਚੁੱਕੇ ਸੀ ਔਰ ਮੈਨੂੰ ਇਸ ਗੱਲ ਦਾ ਬੜਾ ਅੱਜ ਵੀ ਕਈ ਸੱਚ ਜਾਣੇ ਹੋ ਚਾਅ ਜਿਹਾ ਲੱਗਦਾ ਕਈ ਵਾਰੀ ਪੇਕ ਕਿਹਾ ਲੱਗਦਾ ਕਾਲਜ ਜੀ ਜੀ ਐਮ ਖਾਲਸਾ ਕਾਲਜ ਤੇ ਜਿੱਥੇ ਇੰਨਾ ਮਾਣ ਇੰਨਾ ਪਿਆਰ ਪ੍ਰਿੰਸੀਪਲ ਤੋਂ ਲੈ ਕੇ ਈਵਨ ਜਿਹੜਾ ਚਪੜਾਸੀ ਖੇਮਾਨੰਦ ਹੁੰਦਾ ਸੀ ਉਹਨਾਂ ਵਕਤਾਂ ਦੇ ਵਿੱਚ ਉਹਦੇ ਤੀਕ ਜਿਹੜੀ ਮੁਹੱਬਤ ਜਿਸ ਕਿਸਮ ਦਾ ਉਤਸ਼ਾਹ ਚਾਹ ਉਮਾਸ ਮੈਨੂੰ ਹੀ ਨਹੀਂ ਹੋਰ ਲਿਖਣ ਪੜ੍ਹਨ ਵਾਲੇ ਮੁੰਡਿਆਂ ਕੁੜੀਆਂ ਨੂੰ ਵੀ ਇਸੇ ਤਰ੍ਹਾਂ ਹੀ ਸ਼ਮਸ਼ੇਰ ਸੀ ਸਾਡੇ ਨਾਲ ਹੀ ਜਸਵੰਤ ਸੰਧੀਲਾ ਪੜ੍ਹਦਾ ਸੀ ਜਿਹੜਾ ਬਾਅਦ 'ਚ ਗਾਇਕ ਹੋਇਆ ਇਹ ਲੋਕ ਸਾਰੇ ਜਿਹੜੇ ਨੇ ਉਸ ਵਕਤ ਦੀ ਪ੍ਰੋਡਕਟਾਂ ਸੀ ਸਾਰੇ ਲੋਕ ਸੋ ਇਹ ਮੇਰਾ ਇੰਨਾ ਕੀ ਮਾਮਲਾ ਬਹੁਤ ਤਾਂ ਨਹੀਂ ਗਿੱਲ ਸਾਹਿਬ ਤੁਹਾਡੇ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਯਾਰ ਮੈਂ ਸੁਸਤ ਜਿਹਾ ਬੰਦਾ ਸੱਚੀ ਗੱਲ ਤਾਂ ਕੀ ਹੈ ਪਹਿਲਾਂ ਤਾਂ ਜਦੋਂ ਸਵੇਰੇ ਉੱਠਦਾ ਸਾਂ ਤਾਂ ਉੱਠਣ ਸਾਰ ਕਿਉਂਕਿ ਪਿਛਲੇ 30 ਸਾਲ ਤੋਂ ਮੈਂ ਸ਼ਹੀਦ ਭਗਤ ਸਿੰਘ ਰਹਿ ਰਿਹਾ ਸੀ ਸੜਕਾਂ ਬੜੀਆਂ ਖੁੱਲੀਆਂ ਉਦੋਂ ਬੱਸੋਂ ਬਹੁਤੀ ਨਹੀਂ ਸੀ ਹੁੰਦੀ ਉਦੋਂ ਤਾਂ 2-3 ਕਿਲੋਮੀਟਰ ਸੈਰ ਵੀ ਕਰਾਈ ਦੀ ਸੀ ਫਿਰ ਇੱਕ ਵਾਰ ਸ਼ਿਆਟਕਾ ਪੇਨ ਐਸੀ ਮੇਰੇ ਪਿੱਛੇ ਪਈ ਕਿ ਉਹਦੇ ਕਰਕੇ ਮੇਰੀ ਸੈਰ ਬੰਦ ਹੋ ਗਈ ਸੈਰ ਬੰਦ ਹੋਣ ਤੋਂ ਬਾਅਦ ਚ ਲਥਾਰਜੀ ਨੇ ਮੋਟਾਪੇ ਨੇ ਕੁਛ ਐਸਾ ਜ਼ੋਰ ਕੀਤਾ ਕਿ ਹੁਣ ਤੁਰਨ ਨੂੰ ਬਹੁਤਾ ਜੀ ਨਹੀਂ ਕਰਦਾ ਤੇ ਜਦੋਂ ਦਿਨ ਚੜ੍ਹਦਾ ਤੇ ਸੱਚ ਜਾਣਿਓ ਪਹਿਲਾਂ ਤਾਂ ਮੈਂ ਸਵੇਰੇ ਤੜਕੇ ਉੱਠ ਕੇ ਦਰਬਾਰ ਸਾਹਿਬ ਤੋਂ ਕੀਰਤਨ ਰੇਡੀਓ ਤੋਂ ਸ਼ੁਰੂ ਹੁੰਦਾ 3-4 ਵਜੇ ਪਰ ਮੈਂ ਸਵੇਰੇ 3 ਵਜੇ ਆਪਣੇ ਮੋਬਾਈਲ ਫੋਨ ਦੇ ਉੱਤੇ ਆਸਾ ਜੀ ਦਰਬਾਰ ਦਾ ਕੀਰਤਨ ਲਾ ਲੈਂਦਾ ਪਰਪਸ ਕੀ ਹੈ ਪਰਪਸ ਇੱਕੋ ਇੱਕ ਹੈ ਕਿ ਜਿਹੜੀਆਂ ਕੁਰਹਿਤਾਂ ਸਾਰਾ ਦਿਨ ਅਸੀਂ ਲੋਕ ਕਰਦੇ ਹਾਂ ਜਿਸ ਕਿਸਮ ਦੀਆਂ ਹਰਕਤਾਂ ਕਰਦੇ ਹਾਂ ਉਹ ਜਦੋਂ ਕਰਨ ਲੱਗੀਏ ਤਾਂ ਸਾਨੂੰ ਉਹ 17 ਯਾਦ ਆਉਣ ਜਿਹੜੀਆਂ ਸਾਨੂੰ ਵਰਜੀਆਂ ਹੋਈਆਂ ਨੇ ਕਿ ਬੰਦਿਆਂ ਤੋਂ ਆਹ ਕੰਮ ਨਹੀਂ ਕਰਨੇ ਇੱਕ ਤਾਂ ਇਹ ਕਾਰਨ ਹੈ 6 ਵਜੇ ਰੇਡੀਓ ਤੋਂ ਕੀਰਤਨ ਸਮਾਪਤ ਹੋ ਜਾਂਦਾ 6:30 ਵਜੇ ਆਸਾ ਜੀ ਦਾ ਕੀਰਤਨ ਖਤਮ ਹੋ ਜਾਂਦਾ ਉਸ ਤੋਂ ਬਾਅਦ ਮੈਂ ਸਾਰਾ ਦਿਨ ਲਗਭਗ ਟੁੱਟਵੇਂ ਰੂਪ ਦੇ ਵਿੱਚ ਰੇਡੀਓ ਸੁਣਦਾ ਰੇਡੀਓ ਮੇਰਾ ਬੜਾ ਪੱਕਾ ਸਾਥੀ ਹੈ ਇੰਨਾ ਸਾਥੀ ਹੈ ਕਿ ਮੈਂ ਮਤਲਬ ਭਾਵੇਂ ਫੌਜੀਆਂ ਦੀ ਫਰਮਾਇਸ਼ ਹੋਵੇ ਕਿਉਂਕਿ ਲਿਖਣ ਪੜ੍ਹਨ ਚ ਤੁਹਾਨੂੰ ਡੱਕਦਾ ਨਹੀਂ ਰੋਕਦਾ ਨਹੀਂ ਅੜਿੱਕਾ ਨਹੀਂ ਬਣਦਾ ਟੈਲੀਵਿਜ਼ਨ ਤੁਹਾਡੇ ਹੱਥ ਬੰਨ ਲੈਂਦਾ ਤੁਹਾਡੀਆਂ ਨਜ਼ਰਾਂ ਬੰਨ ਲੈਂਦਾ ਉਹ ਤੁਹਾਨੂੰ ਕਹਿੰਦਾ ਕਿ ਤੂੰ ਜਦੋਂ ਮੈਨੂੰ ਆਪਣੇ ਕਮਰੇ 'ਚ ਟੰਗਿਆ ਹੋਇਆ ਤਾਂ ਤੂੰ ਮੇਰੇ ਵੱਲ ਦੇਖ ਤੂੰ ਹੋਰ ਸਾਰੇ ਆਸੇ ਪਾਸੇ ਕਿਉਂ ਦੇਖਦਾ ਰੇਡੀਓ ਬੜਾ ਸਾਊਥ ਸੁਸ਼ੀਲ ਜਿਹਾ ਇੱਕ ਇੰਸਟਰੂਮੈਂਟ ਹੈ ਜਿਹੜਾ ਕਹਿੰਦਾ ਕਿ ਤੂੰ ਆਪਣਾ ਕੰਮ ਵੀ ਕਰੀ ਜਾ ਮੈਨੂੰ ਵੀ ਸੁਣੀ ਜਾ
ਤੇ ਜਿਵੇਂ ਅਕਲ ਦੀ ਗੱਲ ਕਰਨ ਚੇਤੇ ਰੱਖ ਲਈ ਦੇ ਨਾਂ ਸੀ ਬਿਲਕੁਲ ਗਜ਼ਲ ਸਾਹਿਬ ਜਾਦਾਂ ਵਾਲੇ ਉੱਡਣੇ ਪੰਛੀ ਤੁਹਾਡੀ ਗਜ਼ਲ ਆ ਉਹਦੇ ਨਾਲ ਸੰਬੰਧਿਤ ਦੋ ਚਾਰ ਅਭੁੱਲ ਜਾਦਾਂ ਤੁਹਾਡੀਆਂ ਉਹ ਆਪਣੇ ਆਪ 'ਚ ਇੱਕ ਬੜੀ ਯਾਦਗਾਰੀ ਕਿਸਮ ਦੀ ਘਟਨਾ ਵਾਪਰੀ ਮੇਰੇ ਨਾਲ ਮੇਰੇ ਇੱਕ ਜਰਨਲਿਸਟ ਦੋਸਤ ਹੁੰਦੇ ਸੀ ਟ੍ਰਿਬਿਊਨ ਹੁਣੇ ਬਿਊਰੋ ਚੀਫ ਨੇ ਚੰਡੀਗੜ੍ਹ ਸੰਜੀਵ ਸਿੰਘ ਬਰਿਆਨਾ ਉਹ ਤੋਂ ਲੁਧਿਆਣੇ ਪੋਸਟਿੰਗ ਸੀ ਉਹਨਾਂ ਦੀ ਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਹਿੰਦੇ ਵੀ ਮੈਂ ਅੱਜ ਨਹੀਂ ਆਉਣਾ ਮੈਂ ਡਲਹੌਜ਼ੀ ਆਇਆ ਹੋਇਆ ਤੇ ਅਸੀਂ ਜਿਹੜੇ ਮੁੰਡਿਆਂ ਨੇ ਇਕੱਠਿਆਂ ਦਸਵੀਂ ਪਾਸ ਕੀਤੀ ਸੀ ਉਹ ਸਾਰੇ ਇਕੱਠੇ ਇਸ ਵੇਲੇ ਅਸੀਂ ਹੋਏ ਹੋਏ ਹਾਂ ਤੇ ਅਸੀਂ ਸਾਰੇ ਇੱਕ ਥਾਂ ਦੇ ਉੱਤੇ ਬੈਠੇ ਹਾਂ ਤੇ ਸਾਰਿਆਂ ਨੇ ਆਪਣੇ ਆਪ ਨੂੰ ਇਹ ਮਤਲਬ ਇਸ ਗੱਲ ਲਈ ਆਖਿਆ ਹੋਇਆ ਸੀ ਕਿ ਹੁਣ ਸਾਰੇ ਕੋਈ ਕਿਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੈ ਕੋਈ ਕੁਛ ਹੈ ਕੋਈ ਕੁਛ ਹੈ ਚੰਗੇ ਘਰਾਂ ਦੇ ਬੱਚੇ ਚੰਗੀਆਂ ਨੌਕਰੀਆਂ ਦੇ ਲੱਗੇ ਹੋਏ ਹੈ ਸਾਰੇ ਤੇ ਇਹ ਕਸਮ ਪਾਈ ਸੀ ਵੀ ਕਿਸੇ ਨੇ ਵੀ ਨਾਲ ਆਪਣਾ ਕੋਈ ਸਿਕਿਉਰਿਟੀ ਵਾਲਾ ਨੂੰ ਲੈ ਕੇ ਆਉਣਾ ਤੇ ਰੋਟੀ ਆਪਣੀ ਜਿਹੜੀ ਨਾਲ ਬੰਨ ਕੇ ਲਿਆਉਣੀ ਹੈ ਤੇ ਉਵੇਂ ਅਸੀਂ ਇੱਕ ਦੂਸਰੇ ਦੇ ਖੋ ਖੋ ਕੇ ਖਾ ਰਹੇ ਹਾਂ ਜਿਵੇਂ ਅਸੀਂ ਦਸਵੀਂ 'ਚ ਇੱਕ ਦੂਸਰੇ ਦੇ ਖੋ ਖੋ ਖਾਂਦੇ ਸੀ ਮੈਨੂੰ ਲੱਗਿਆ ਵੀ ਯਾਰ ਅਸੀਂ ਲੋਕ ਕਿੰਨੇ ਬਦਕਿਸਮਤ ਆ ਵੀ ਅਸੀਂ ਇਹਨਾਂ ਨਾਲੋਂ ਲਿੱਸੇ ਘਰਾਂ 'ਚ ਪੈਦਾ ਹੋ ਕੇ ਵੀ ਉਹਨਾਂ ਦੋਸਤਾਂ ਨੂੰ ਕਦੇ ਚੇਤੇ ਨਹੀਂ ਕਰਦੇ ਕਿ ਪੰਜਵੀਂ 'ਚ ਸਾਡੇ ਨਾਲ ਕੌਣ ਕੌਣ ਪੜ੍ਹਦੇ ਸੀ ਦਸਵੀਂ 'ਚ ਕੌਣ ਕੌਣ ਪੜ੍ਹਦੇ ਸੀ ਕਦੇ ਗਾਹੇ ਪਗਾਹੇ ਵੀ ਚੇਤੇ ਆ ਗਿਆ ਜਾਂ ਕੋਈ ਮਿਲ ਗਿਆ ਕਿਤੇ ਬੱਸ 'ਚ ਰਾਹ ਖੜੇ ਅਦਰਵਾਈਜ਼ ਰਾਬਤੇ ਕੋਈ ਨਹੀਂ ਹੈ ਨਾ ਜਿਹੜੀ ਸੰਸਥਾਵਾਂ 'ਚ ਪੜ੍ਹਦੇ ਰਹੇ ਉਹਨਾਂ ਦਾ ਕਿਹੜਾ ਰੀਯੂਨੀਅਨ ਹੁੰਦੀ ਕਿਤੇ ਵੀ ਗੱਲ ਕਿੱਡੀ ਵਧੀਆ ਆ ਮਤਲਬ ਮੈਂ ਉਸ ਰਾਤ ਸੌ ਨਾ ਸਕਿਆ ਮੈਂ ਇੱਕ ਵਾਰ ਗਜ਼ਲ ਲਿਖੀ ਇਸ ਇੰਸੀਡੈਂਟ ਨੂੰ ਸੁਣਨ ਤੋਂ ਬਾਅਦ ਮੈਂ ਯਾਦਾਂ ਦੀ ਗਲੀ 'ਚ ਜਾ ਵੜਿਆ ਪ੍ਰਾਇਮਰੀ ਸਕੂਲ ਜਾ ਵੜਿਆ ਉਹ ਉਹ ਕੁਛ ਗੱਲਾਂ ਜਿਹੜੀਆਂ ਨੇ ਉਹ ਮੈਂ ਤੁਹਾਨੂੰ ਜਸਵੀਰ ਦੱਸਦਾ ਉਹ ਇਸ ਤਰ੍ਹਾਂ ਸੀ ਵੀ ਯਾਦਾਂ ਵਾਲੇ ਉੱਡਣੇ ਪੰਛੀ ਜਦ ਵਿਹੜੇ ਵਿੱਚ ਆ ਜਾਂਦੇ ਨੇ ਉੱਡਦੇ ਬਹਿੰਦੇ ਚੁੱਪ ਚੁਪੀਤੇ ਦਿਲ ਦੀ ਤਾਰ ਹਿਲਾ ਜਾਂਦੇ ਨੇ ਬਸਤਾ ਇੱਕ ਬੈਠਣ ਲਈ ਬੋਰੀ ਸਭ ਕੁਝ ਮੋਢੇ ਤੇ ਟਿਕ ਜਾਵੇ ਬਸਤਾ ਇੱਕ ਬੈਠਣ ਲਈ ਬੋਰੀ ਸਭ ਕੁਝ ਮੋਢੇ ਤੇ ਟਿਕ ਜਾਵੇ ਜਦੋਂ ਜਮਾਤੀ ਪੰਜਵੀਂ ਵਾਲੇ ਹੁਣ ਵੀ ਚੇਤੇ ਆ ਜਾਂਦੇ ਨੇ ਉਹਦੇ ਸੀਗਾ ਖੇਰ ਕੇ ਦੋ ਦੋ ਗੁੱਤਾਂ ਫੁੱਲਾਂ ਵਾਲੀਆਂ ਕੁੰਜਾਂ ਕਿੱਥੇ ਉੱਡ ਗਈਆਂ ਨੇ ਦੋ ਦੋ ਗੁੱਤਾਂ ਫੁੱਲਾਂ ਵਾਲੀਆਂ ਕੁੰਜਾਂ ਕਿੱਥੇ ਉੱਡ ਗਈਆਂ ਨੇ ਭਾਵੇਂ ਉਹਨਾਂ ਪਿੰਡਾਂ ਵੱਲ ਨੂੰ ਅਜੇ ਪੁਰਾਣੇ ਰਾਹ ਜਾਂਦੇ ਨੇ ਭਾਵੇਂ ਉਹਨਾਂ ਪਿੰਡਾਂ ਵੱਲ ਨੂੰ ਅਜੇ ਪੁਰਾਣੇ ਰਾਹ ਜਾਂਦੇ ਨੇ ਉਹ ਸ਼ੇਰ ਸਿੱਖ ਕੇ ਅੰਗਰੇਜ਼ੀ ਦੇ ਪੂਰਨਿਆਂ ਤੇ ਲਿਖਣਾ ਭਾਵੇਂ ਸਿੱਖ ਨਹੀਂ ਸਕਿਆ ਉਹਨਾਂ ਬਦਲੇ ਖਾਧੀ ਕੁੱਟ ਦੇ ਚੇਤੇ ਕੰਬਣੀ ਲਾ ਜਾਂਦੇ ਨੇ ਉਹ ਸ਼ੇਰ ਸਿੱਖ ਕੇ ਜ਼ਰਬਾਂ ਤੇ ਤਕਸੀਮਾਂ ਨੂੰ ਮੈਂ ਜ਼ਿੰਦਗੀ ਵਿੱਚੋਂ ਖਾਰਜ ਰੱਖਿਆ ਜ਼ਰਬਾਂ ਤੇ ਤਕਸੀਮਾਂ ਨੂੰ ਮੈਂ ਜ਼ਿੰਦਗੀ ਵਿੱਚੋਂ ਖਾਰਜ ਰੱਖਿਆ ਸ਼ਾਇਦ ਇਸੇ ਕਰਕੇ ਮੇਰੇ ਅੰਬਰ ਵੱਲ ਨੂੰ ਰਾਹ ਜਾਂਦੇ ਨੇ ਵਿਸ਼ੇਸ਼ ਇੱਕ ਵਾਰ ਕਿ ਸੂਰਜ ਛੱਪੜ ਕੰਡੇ ਪੋਚ ਕੇ ਫੱਟੀਆਂ ਛੱਪੜ ਕੰਡੇ ਪੋਚ ਕੇ ਫੱਟੀਆਂ ਸੂਰਜ ਕੋਲੋਂ ਧੁੱਪਾਂ ਮੰਗਦੇ ਛੱਪੜ ਕੰਡੇ ਪੋਚ ਕੇ ਫੱਟੀਆਂ ਸੂਰਜ ਕੋਲੋਂ ਧੁੱਪਾਂ ਮੰਗਦੇ ਬੱਚੇ ਜਦ ਵੀ ਵੇਖ ਲਵਾਂ ਮੈਂ ਉਮਰ ਥਕੇ ਵਾਲਾ ਜਾਂਦੇ ਨੇ ਉਹਨਾਂ ਜਿਹੜੇ ਨਕਰਮਾ ਕਿਹੜਾ ਹੋਵੇਗਾ ਇਸ ਧਰਤੀ ਉੱਤੇ ਮਾਲ ਖਜ਼ਾਨੇ ਬਚਪਨ ਵਾਲੇ ਜਿਹੜੇ ਲੋਕ ਫੁਲਾ ਜਾਂਦੇ ਨੇ ਮੈਨੂੰ ਲੱਗਿਆ ਵੀ ਮੈਂ ਨਾ ਮਤਲਬ ਉਹਦੇ ਰਾਹੀਂ ਹਾਂ ਇੱਕ ਉਹਦੇ ਸ਼ੇਅਰ ਭੁੱਲ ਗਿਆ ਮੈਂ ਯਾਰ ਗਿਆਨੀ ਸੁਰਜੀਤ ਸਿੰਘ ਨੂੰ ਡੈਡੀਕੇਟ ਕੀਤਾ ਮੈਂ ਜਿਹੜੇ ਮੇਰੇ ਪ੍ਰਾਇਮਰੀ ਸਕੂਲ ਟੀਚਰ ਸੀ ਕਿ ਚਾਕੂ ਨਾਲ ਕਲਮ ਨੂੰ ਕੜਕੇ ਚਾਕੂ ਨਾਲ ਕਲਮ ਨੂੰ ਕੜਕੇ ਜਿਵੇਂ ਗਿਆਨੀ ਜੀ ਸੀ ਲਿਖਦੇ 35 ਅੱਖਰ ਜਗਦੇ ਬੁੱਝਦੇ ਹੁਣ ਵੀ ਰਾਹ ਛਡਾ ਜਾਂਦੇ ਨੇ ਚਾਕੂ ਨਾਲ ਕਲਮ ਨੂੰ ਕੜਕੇ ਜਿਵੇਂ ਗਿਆਨੀ ਜੀ ਸੀ ਲਿਖਦੇ 35 ਅੱਖਰ ਜਗਦੇ ਬੁੱਝਦੇ ਹੁਣ ਵੀ ਰਾਹ ਰੁਸ਼ਨਾ ਜਾਂਦੇ ਮੈਨੂੰ ਯਾਦ ਪਤਾ ਕੀ ਗੱਲ ਆ ਰਹੀ ਸੀ ਮੇਰੇ ਪਿੰਡ ਤੋਂ ਉਹਨਾਂ ਦਾ ਪਿੰਡ ਜਿਹੜਾ ਸੀ ਕਾਲਾ ਅਫਗਾਨਾ ਕੋਈ ਲਗਭਗ ਵਿੱਚ ਫਾਸਲਾ ਜਿਹੜਾ ਸੀ ਕੋਈ ਕੋਈ 5 ਕਿਲੋਮੀਟਰ ਦਾ ਸੀ ਤੇ ਉਹ ਸਾਈਕਲ ਤੇ ਆਉਂਦੇ ਹੁੰਦੇ ਸੀ ਰਾਹ 'ਚ ਇੱਕ ਨਿਕਾਸੀ ਨਾਲਾ ਜਿਹਨੂੰ ਅਸੀਂ ਨਿਕਾਸੂ ਕਹਿੰਦੇ ਹਾਂ ਉਹ ਪੈਂਦਾ ਸੀ ਤੇ ਉੱਥੇ ਨੜਾ ਬਹੁਤ ਹੁੰਦਾ ਸੀ ਨੜਾ ਜਾਣਦੇ ਹੋ ਨਾ ਇੱਕ ਮਤਲਬ ਕਾਨੇ ਤੋਂ ਵੱਖਰੇ ਇੱਕ ਰੀਡ ਹੁੰਦਾ ਜਿਹੜਾ ਦਰਿਆਵਾਂ ਦੇ ਕੰਢੇ ਤੇ ਆਮ ਤੌਰ ਤੇ ਜਿੱਥੇ ਹੁੰਦਾ ਅਕਸਰ ਤੇ ਨੜੇ ਦੀ ਉਹਨਾਂ ਨੇ ਬਹੁਤ ਸਾਰੇ ਨੜੇ ਉੱਥੋਂ ਕੱਟ ਲਿਆ ਕਰਨੇ ਤੇ ਉਹਨਾਂ ਕੋਲ ਫੋਲਡਿੰਗ ਚਾਕੂ ਹੁੰਦਾ ਸੀ ਉਹਨਾਂ ਨੇ ਉਹਦੀਆਂ ਕਲਮਾਂ ਘੜ ਘੜ ਕੇ ਸਾਨੂੰ ਉਹਨਾਂ ਸਿਖਾਇਆ ਕਰਨੀਆਂ ਤੇ ਉਸ ਕਲਮ ਨੂੰ ਘੜਨ ਦਾ
ਆਨੰਦ ਤਾਂ ਉਹਨਾਂ ਨੂੰ ਆਉਂਦਾ ਹੋਇਆ ਕਿ ਸਾਨੂੰ ਵੇਖਣ ਦਾ ਬੜਾ ਆਨੰਦ ਆਉਂਦਾ ਸੀ। ਪਿੱਛੇ ਜੇ ਕੀ ਹੋਇਆ ਜਸਵੀਰ, ਮੈਂ ਪਤਾ ਨੀ ਕਿੱਧਰ ਨੂੰ ਜਾਂਦਾ ਸਾਂ, ਮੈਨੂੰ ਯਾਦ ਨਹੀਂ। ਇੱਕ ਨਾ ਮੈਂ ਵੇਖਿਆ ਵੀ ਕਾਨੇ ਨੇ ਬਹੁਤ ਸਾਰੇ, ਤੇ ਮੈਂ ਬੇਟੇ ਨੂੰ ਕਿਹਾ ਬੇਟੇ ਕਾਰ ਰੋਕ ਲੈ। ਕਹਿੰਦਾ ਪਾਪਾ ਕੀ ਹੋ ਗਿਆ? ਮੈਂ ਪਨੀਰ ਦੇਖੇ ਨਾ ਕਾਨਿਆਂ ਕਾਨਾ ਲੈਣਾ, ਆਪਾਂ ਪੱਕੇ ਕਾਨੇ ਬਹੁਤ ਘੱਟ ਦਿਸਦੇ ਆ, ਲੱਭ ਜਾਂਦੇ ਆ, ਤੇ ਕਾਨਾ ਲੈਣਾ ਇੱਥੋਂ। ਕਹਿੰਦੇ ਕੀ ਕਰਨੇ ਕਾਨੇ? ਮੈਂ ਕਿਹਾ ਤੈਨੂੰ ਘਰ ਜਾ ਕੇ ਦੱਸਾਂਗਾ, ਮੈਨੂੰ ਦੋ ਤਿੰਨ ਕਾਨੇ ਇੱਥੋਂ ਮੈਨੂੰ ਤੋੜ ਲੈਣ ਦੇ। ਮੇਰੇ ਹੱਥ ਨੂੰ ਚੀਰ ਤੇ ਆ ਗਿਆ, ਪਰ ਮੈਂ ਦੋ ਤਿੰਨ ਕਾਨੇ ਉੱਥੇ ਤੋੜ ਲੈਂਦੇ। ਘਰ ਆ ਕੇ ਤੇ ਮੈਂ ਨਾ ਇੱਕ ਤਿੱਖਾ ਚਾਕੂ ਬਾਜ਼ਾਰੋਂ ਲੈਂਦਾ ਨਵਾਂ, ਤੇ ਉਹਦੇ ਨਾਲ ਉਹਦੀਆਂ ਕਲਮਾਂ ਘੜੀਆਂ ਮੈਂ ਲਗਭਗ 40 ਦੇ ਕਰੀਬ, 40 ਕਲਮਾਂ ਘੜ ਕੇ, ਤੇ ਮੈਂ ਉਹ ਜਿਹੜਾ ਵੀ ਘਰ ਚ ਆਵੇ ਉਹਨੂੰ ਇੱਕ ਕਲਮ ਦੇ ਦਿਆ ਕਰਾਂ। ਮੇਰੇ ਨਿਆਣੇ ਮੈਨੂੰ ਮਖੌਲ ਕਰਨ ਵੀ ਪਾਪਾ ਤੁਹਾਨੂੰ ਕੀ ਹੋ ਗਿਆ, ਚੰਗਾ ਤੁਸੀਂ ਗਿਫਟ ਦਿੰਦੇ ਅਗਲੇ ਨੂੰ। ਉਹ ਮੈਂ ਕਿਹਾ ਤੈਨੂੰ ਕੀ ਦੱਸਾਂ ਪੁੱਤਰ, ਮੈਨੂੰ ਕਿੰਨੀ ਇਸ ਗੱਲ ਤੋਂ ਖੁਸ਼ੀ ਮਿਲ ਰਹੀ ਹੈ ਕਿ ਮੈਂ ਇੱਕ ਹਿਸਾਬ ਨਾਲ ਆਪਣੇ ਅਧਿਆਪਕਾਂ ਨੂੰ, ਆਪਣੇ ਸਕੂਲ ਦੇ ਉਸ ਮਾਹੌਲ ਨੂੰ ਟ੍ਰਿਬਿਊਟ ਦੇ ਰਿਹਾ। ਸ਼ਾਇਦ ਕਦੀ ਕਲਮ ਅਜੇ ਮੇਰੇ ਕੋਲ ਪਈ ਹੋਵੇ, ਜੇ ਹੋਈ ਤਾਂ ਮੈਂ ਤੁਹਾਨੂੰ ਦਿਖਾਵਾਂਗਾ, ਦੇ ਤੇ ਸਕਣੀ ਨਹੀਂ ਕਿਉਂਕਿ ਲਾਸਟ ਮੇਰੇ ਕੋਲ ਰਹਿ ਗਈ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਰੀਆਂ, ਇਹ ਤੁਹਾਨੂੰ ਜਿਉਣ ਦਾ ਵਲ ਸਿਖਾਉਂਦੀਆਂ ਨੇ, ਤਰੀਕਾ ਸਿਖਾਉਂਦੀਆਂ ਨੇ ਕਿ ਜ਼ਿੰਦਗੀ ਜਿਹੜੀ ਇਕੱਲੀ ਟਾਂਗੇ ਵਾਲੇ ਘੋੜੇ ਵਾਂਗੂ ਸਿੱਧਾ ਦੇਖਣ ਵਾਲੇ ਵਾਸਤੇ ਨਹੀਂ ਹੈਗੀ। ਜ਼ਿੰਦਗੀ ਆਲੇ ਦੁਆਲੇ ਫੈਲਣ ਦਾ ਨਾਮ ਵੀ ਹੈ, ਵੇਖਣ ਦਾ ਨਾਮ ਵੀ ਹੈ, ਉਸ ਵਿੱਚ ਸੰਮਿਲਿਤ ਹੋਣ ਦਾ ਨਾਮ ਵੀ, ਮਿਸ਼ਰਿਤ ਹੋਣ ਦਾ ਨਾਮ ਵੀ ਹੈ। ਜ਼ਿੰਦਗੀ ਟਾਂਗੇ ਵਾਲਾ ਘੋੜਾ ਨਹੀਂ ਹੁੰਦੀ। ਵੈਸੇ ਤੁਸੀਂ ਕਿਹਾ ਕਿ ਕਲਮਾਂ ਦਿੰਦੇ ਹੋ, ਵੱਡੀ ਗੱਲ ਇਹ ਹੈ ਕਿ ਘੜ ਕੇ ਕਲਮਾਂ ਦਿੰਦੇ ਹੋ। ਅੱਜ ਦੇ ਨਵੇਂ ਸਾਹਿਤਕਾਰਾਂ ਨੂੰ ਇਹਦੀ ਬਹੁਤ ਜ਼ਰੂਰਤ ਆ। ਮੈਂ ਇੱਕ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹੜੇ ਕਿਹੜੇ ਸਾਹਿਤਕਾਰਾਂ ਤੋਂ ਪ੍ਰਭਾਵਿਤ ਹੋਏ ਤੇ ਤੁਹਾਥੋਂ ਕਿਹੜੇ ਕਿਹੜੇ ਸਾਹਿਤਕਾਰ ਮੁਤਾਸਿਰ ਹੋਏ? ਵੇਖੋ ਮੈਂ ਇਹ ਤਾਂ ਦੱਸ ਸਕਦਾ ਮੇਰੇ ਤੋਂ ਪ੍ਰਭਾਵਿਤ ਕੌਣ ਹੋਏ, ਪਰ ਜਿਹਨਾਂ ਤੋਂ ਮੈਂ ਪ੍ਰਭਾਵਿਤ ਹੋਇਆ ਮੈਂ ਦੱਸ ਸਕਦਾ। ਮੈਂ ਸਭ ਤੋਂ ਵੱਧ ਜਿਹਨਾਂ ਉੱਤੇ ਤੋਂ ਹੁਣ ਤੱਕ ਪ੍ਰਭਾਵਿਤ ਹੋਇਆ ਉਹ ਗੁਰੂ ਨਾਨਕ ਦੇਵ ਜੀ ਨੇ, ਬਾਬਾ ਫਰੀਦ ਨੇ, ਵਾਰਿਸ ਹਾਸ਼ਮ ਤੋਂ ਬਹੁਤ ਮੈਂ ਪ੍ਰਭਾਵਿਤ ਹਾਂ, ਮੀਆਂ ਮੁਹੰਮਦ ਬਖਸ਼ ਸਾਹਿਬ ਤੋਂ ਬਹੁਤ ਪ੍ਰਭਾਵਿਤ ਹਾਂ, ਕਾਦਰ ਯਾਰ ਦਾ ਜਿਹੜਾ ਵੈਰਾਗ ਹੈ, ਜਾਂ ਪੰਡਿਤ ਮਾਨ ਸਿੰਘ ਕਾਲੀਦਾਸ ਕੁਝਨਾਲੇ ਦਾ ਜਿਹੜਾ ਵੈਰਾਗ ਹੈ, ਜਿਹਨੇ ਕਿੱਸਾ ਪੂਰਨ ਭਗਤ ਲਿਖਿਆ, ਜਾਂ ਭਾਈ ਭਗਵਾਨ ਸਿੰਘ ਦੀ ਹੀਰ ਹੈ। ਅੱਗੇ ਥੋੜ੍ਹਾ ਆ ਜਾਈਏ ਤਾਂ ਪ੍ਰੋਫੈਸਰ ਪੂਰਨ ਸਿੰਘ ਹੋਰੀ ਆਉਂਦੇ ਨੇ, ਪ੍ਰੋਫੈਸਰ ਪੂਰਨ ਸਿੰਘ ਤੋਂ ਬਾਅਦ ਫਿਰ ਸਾਡੇ ਕੋਲ ਆਉਂਦੇ ਨੇ ਸੁੱਖ ਨਾਲ ਸਾਡੇ ਕੰਟੈਂਪਰੇਰੀ ਪੋਇਟਸ ਤੋਂ ਪ੍ਰੋਫੈਸਰ ਮੋਹਨ ਸਿੰਘ ਆਉਂਦੇ ਨੇ, ਫਿਰ ਸ਼ਿਵ ਕੁਮਾਰ ਆਉਂਦੇ ਨੇ, ਥੋੜ੍ਹਾ ਹੋਰ ਅੱਗੇ ਆ ਜਾਈਏ ਤਾਂ ਸੁਰਿੰਦਰ ਗਿੱਲ ਮੇਰੇ ਅਧਿਆਪਕ ਹੋਣ ਕਰਕੇ ਵੀ ਮੈਨੂੰ ਬਹੁਤ ਮੁਹੱਬਤ ਨਾਲ ਚੇਤੇ ਕਰਨਾ ਪੈਂਦਾ ਉਹਨਾਂ ਨੂੰ, ਔਰ ਸੱਚ ਜਾਣੀ ਉਹਨਾਂ ਨੇ ਮੈਨੂੰ ਮੁੱਢਲੇ ਸਾਲ ਦੇ ਵਿੱਚ ਚੰਗਾ ਪੜ੍ਹਨ ਦੀ ਲਿਆਕਤ ਦਿੱਤੀ। ਐਸ ਐਸ ਮੀਸ਼ਾ ਮੈਨੂੰ ਬਹੁਤ ਚੰਗਾ ਲੱਗਦਾ, ਜਗਤਾਰ ਕਮਾਲ ਹੈ, ਹੁੰਦਲ ਦਾ ਜਿਹੜਾ ਇੱਕ ਇਨਕਲਾਬੀ ਖਾਸਾ ਹੈ ਉਹਦੀ ਸ਼ਾਇਰੀ ਦਾ, ਸੰਤਰ ਮੁਰਾਸੀ ਹੋਵੇ ਜਾਂ ਪਾਸ਼ ਹੋਵੇ, ਇਹ ਲੋਕ ਨੂੰ ਚੰਗੇ ਲੱਗਦੇ, ਸੰਧੂ ਬੜਾ ਚੰਗਾ ਲੱਗਦਾ ਸਾਦਗੀ ਪੱਖੋਂ। ਜੇ ਹੋਰ ਅੱਗੇ ਆਵਾਂ ਤੇ ਸੁਰਜੀਤ ਪਾਤਰ ਸਾਹਿਬ ਦਾ ਜਿਹੜਾ ਲਿਰਿਕ ਹੈ ਖਾਸ ਕਰਕੇ, ਔਰ ਉਹਨਾਂ ਦਾ ਜਿਹੜਾ ਇੱਕ ਕਾਵਿਕ ਅੰਦਾਜ਼ ਹੈ ਉਹ ਮੈਨੂੰ ਬਹੁਤ ਹਾਂਟ ਕਰਦਾ। ਕੁੜੀਆਂ ਚੋਂ ਮੈਨੂੰ ਅੰਮ੍ਰਿਤਾ ਪ੍ਰੀਤਮ ਮਾਵਾਂ ਵਰਗੀ ਸਾਡੀ, ਤੇ ਉਹ ਸੁਖਿੰਦਰ ਅੰਮ੍ਰਿਤ ਬੜੀ ਚੰਗੀ ਲੱਗਦੀ ਹੈ। ਬਿਲਕੁਲ ਨਵੇਂ ਸ਼ਾਇਰਾਂ ਦੇ ਵਿੱਚੋਂ ਬਹੁਤ ਜਿਹੜੇ ਚੰਗੇ ਲੋਕ ਲੱਗਦੇ ਨੇ ਮੈਨੂੰ, ਉਹ ਤਰਲੋਚਨ ਲੋਚੀ ਬੜਾ ਚੰਗਾ ਲੱਗਦਾ। ਮੁਟਿਆਰਾਂ ਚੋਂ ਨਵਰੂਪ ਇੱਕ ਬਹੁਤ ਅੱਛੀ ਪੋਇਟਸ ਹੈ ਜਲੰਧਰ, ਉਹ ਬੜੀ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਨਾਲ ਜੇ ਆਪਾਂ ਗੱਲ ਕਰੀਏ ਮਨਜਿੰਦਰ ਧਨੋਵਾ, ਜਿਹਦੇ ਚ ਇੰਨੀ ਅਗਨ ਤੇ ਲਗਨ ਹੈ, ਜੇ ਆਜ਼ਾਦ ਨਜ਼ਮ ਦੇ ਵਿੱਚ ਕੁਛ ਨਾਂ ਲੈਣੇ ਹੋਣ ਮੈਂ ਤਾਂ ਮੈਂ ਸਵਰਾਜਵੀਰ ਨੂੰ ਬੜਾ ਉੱਚੀ ਪੋਜੀਸ਼ਨ ਚ ਦੇਖਦਾ, ਸੁਰਿੰਦਰ ਭੱਟ ਹੋਰਾਂ ਨੂੰ ਬਹੁਤ ਸਤਿਕਾਰ ਨਾਲ ਪੜ੍ਹਦਾ ਤੇ ਆਨੰਦ ਮਾਣਦਾ। ਇੱਕ ਨਹੀਂ ਹੈ, ਪਾਕਿਸਤਾਨ ਚਲਾ ਜਾਵਾਂ ਤਾਂ ਮੈਨੂੰ ਸ਼ਰੀਫ ਕੁਜਾਹੀ ਹੋਰੀ ਬੜੇ ਚੰਗਾ ਲੱਗਦੇ ਨੇ, ਥੋੜ੍ਹਾ ਹੋਰ ਹੋਰੀ ਆ ਜਾਵਾਂ ਤਾਂ ਮੈਨੂੰ ਅਫਸਲ ਸਾਹਿਰ ਨਵੇਂ ਮੁੰਡਿਆਂ 'ਚ ਬੜਾ ਚੰਗਾ ਲੱਗਦਾ। ਬਾਬਾ ਨਜ਼ਮੀ ਤਾਂ ਚਲੋ ਸਾਰੀ ਦੁਨੀਆ ਨਹੀਂ ਚੰਗਾ ਲੱਗਦਾ ਤੇ ਮੈਂ ਕੋਈ, ਪਰ ਉਹਨਾਂ 'ਚ ਇੱਕ ਸ਼ਾਇਰ ਐਸਾ ਜਿਹਨੂੰ ਬਹੁਤ ਘੱਟ ਦੁਨੀਆ ਜਾਣਦੀ ਹੈ, ਉਹ ਹੈਗਾ ਆਪਣਾ ਸ਼ਾਹਜੀ ਦੀ ਗਜ਼ਲ ਦਾ ਸ਼ੇਰ ਹੈ ਇੱਕ, ਕਿ ਸੋਚਾਂ ਦੀ ਮਈਅਤ ਨੂੰ ਲੈ ਕੇ ਹੁਣ ਮੈਂ ਕਿਹੜੇ ਡਰ ਜਾਵਾਂਗਾ, ਜੇ ਬੋਲਾਂ ਤਾਂ ਮਾਰ ਦੇਣਗੇ, ਨਾ ਬੋਲਾਂ ਤਾਂ ਮਰ ਜਾਵਾਂਗਾ। ਤੇ ਇਸ ਕਿਸਮ ਦੇ ਹੋਰ ਇਸ਼ਾਰ ਬੜੇ ਨੇ ਜਿਹੜੇ ਮਤਲਬ ਮੈਨੂੰ ਬਹੁਤ ਇੰਪ੍ਰੈਸ ਕਰਦੇ ਨੇ। ਮੈਨੂੰ ਸੱਚ ਜਾਣੀ ਅਫਸਲ ਅਹਿਸਾਨ ਰੰਧਾਵਾ ਹੋਰਾਂ ਦੀ ਵਾਰਤਕ ਨਾਲੋਂ ਉਹਨਾਂ ਦੀ ਨਾਵਲ ਨਿਗਾਰੀ ਬੜੀ ਚੰਗੀ ਲੱਗਦੀ ਸੀ, ਕਹਾਣੀ ਬੜੀ ਚੰਗੀ ਲੱਗਦੀ ਸੀ ਤੇ ਸ਼ਾਇਰੀ ਵੀ ਚੰਗੀ ਲੱਗਦੀ ਸੀ। ਇਸ ਕਰਕੇ ਅਹਿਮਦ ਸਲੀਮ ਦਾ ਲਿਰਿਕ ਬੜਾ ਚੰਗਾ ਲੱਗਦਾ। ਇਸ ਕਰਕੇ ਬੜੇ ਲੋਕ ਨੇ ਜਿਹੜੇ
ਗਿੱਲ ਸਰ, ਤੁਸੀਂ ਪਾਕਿਸਤਾਨ ਦੇ ਸਾਹਿਤਕਾਰਾਂ ਨੂੰ ਪਸੰਦ ਵੀ ਕਰਦੇ ਹੋ, ਪੜ੍ਹਦੇ ਵੀ ਹੋ, ਤੇ ਤੁਹਾਡਾ ਪਿਛੋਕੜ ਵੀ ਪਾਕਿਸਤਾਨ ਨਾਲ ਜੁੜਦਾ ਜਾ ਕੇ, ਕਦੇ ਪਾਕਿਸਤਾਨ ਜਾਣ ਦੀ ਇੱਛਾ ਹੋਵੇ ਜਾਂ ਉਹਨਾਂ ਸੰਬੰਧਿਤ ਕੁਝ ਸਿਰਜਣਾ ਕੀਤੀ ਹੋਵੇ ਤਾਂ ਸਾਡੇ ਦਰਸ਼ਕਾਂ ਨੂੰ? ਮੈਂ ਪਾਕਿਸਤਾਨ 5 ਵਾਰ ਗਿਆ। ਅੱਛਾ ਜੀ। 1997 ਚ ਮੈਂ ਪਹਿਲੀ ਵਾਰ ਗਿਆ ਸੀ, ਉਦੋਂ ਮੈਂ ਨਨਕਾਣਾ ਸਾਹਿਬ ਜਿਹੜਾ ਜਥਾ ਗਿਆ ਸੀ ਉਸ ਚ ਗਿਆ ਸਾਂ, ਪੰਜਾ ਸਾਹਿਬ ਵੀ ਗਿਆ, ਨਨਕਾਣਾ ਸਾਹਿਬ ਵੀ ਗਿਆ, ਡੇਰਾ ਸਾਹਿਬ ਵੀ ਗਿਆ। ਉੱਥੇ ਨਨਕਾਣਾ ਸਾਹਿਬ ਚ ਹੋਏ ਕਵੀ ਦਰਬਾਰ ਚ ਵੀ ਹਿੱਸਾ ਲਿਆ। ਉਸ ਵਿਜ਼ਿਟ ਦੇ ਵਿੱਚ ਅਦਬੀ ਲੋਕਾਂ ਨਾਲ ਕੁਛ ਸਾਂਝ ਪਈ, ਜਦੋਂ ਅਸੀਂ ਗਏ ਉੱਥੇ ਰਾਵਲਪਿੰਡੀ ਦੇ ਕੋਲ ਇਸਲਾਮਾਬਾਦ, ਲੋਕ ਵਿਰਸਾ ਜਦੋਂ ਇੰਸਟੀਚਿਊਟ ਵੇਖਣ ਗਏ, ਉੱਥੇ ਸਾਨੂੰ ਅਬਦੁਲ ਗਫੂਰ ਦਰਸ਼ਨ ਦੂਰੀ ਮਿਲੇ, ਸਾਈ ਅਖਤਰ ਹੋਰਾਂ ਨਾਲ ਲਾਹੌਰ ਚ ਮੁਲਾਕਾਤ ਹੋਈ, ਤੇ ਉਸ ਤੋਂ ਬਾਅਦ ਫਿਰ ਦੂਸਰੀ ਵਾਰ ਮੈਂ 2002 ਦੇ ਵਿੱਚ ਵਰਲਡ ਪੰਜਾਬੀ ਕਾਨਫਰੰਸ ਗਿਆ ਸੀ। ਉਦੋਂ ਤਾਂ ਬਸ ਸਮਝੋ ਹੜ ਹੀ ਆ ਗਿਆ ਚੰਗੇ ਲੋਕਾਂ ਨੂੰ ਮਿਲਣ ਦਾ। ਅਫਜ਼ਲ ਸਰਦਾਵਾ ਹੋਰਾਂ ਨੂੰ ਮਿਲੇ, ਤੁਫੈਲ ਨਿਆਜ਼ੀ ਹੋਰਾਂ ਨੂੰ ਮਿਲੇ, ਨਾ ਤੁਫੈਲ ਨਿਆਜ਼ੀ ਨੇ ਆਪਣੇ ਸ਼ਰੀਫ ਕੁਜਾਹੀ ਹੋਰਾਂ ਨੂੰ ਮਿਲੇ, ਉਹਦੇ ਚ ਜਿਹੜਾ ਬਹੁਤ ਵੱਡਾ ਸ਼ਾਇਰ ਗੀਤ ਦਾ ਜਿਹਨੇ ਪਾਰਟੀਸ਼ਨ ਬਾਰੇ ਸਭ ਤੋਂ ਮਿੱਠਾ ਗੀਤ ਲਿਖਿਆ, ਅਹਿਮਦ ਰਾਹੀ ਹੋਰਾਂ ਨੂੰ ਮਿਲੇ। ਇਸ ਤਰ੍ਹਾਂ ਹੀ ਉਰਦੂ ਸ਼ਾਇਰ, ਬਹੁਤ ਅੱਛੇ ਸ਼ਾਇਰ ਸੀ ਉਰਦੂ ਦੇ, ਉਹਨਾਂ ਨੂੰ ਅਸੀਂ ਉੱਥੇ ਮਿਲੇ। ਇਸ ਤਰ੍ਹਾਂ ਹੀ ਉੱਥੇ ਅਸੀਂ ਉਦੋਂ ਉਹਨਾਂ ਦੇ ਘਰ ਜਾ ਕੇ ਆਏ, ਆਪਣੇ ਨਜਮ ਹਸਨ ਸਈਦ ਹੋਰਾਂ ਦੇ ਘਰੇ ਜਾ ਕੇ ਆਏ, ਉਸ ਲਾਰੈਂਸ ਬਾਗ ਦੇ ਵਿੱਚ ਜਾ ਕੇ ਆਏ ਜਿਹੜੇ ਬੋਰਡ ਥੱਲੇ ਸ਼ਾਮ ਗੁਜ਼ਾਰਦੇ ਸੀ, ਉਹ ਦੇ ਲਾਇਬ੍ਰੇਰੀ ਉੱਥੋਂ ਜਿਹੜੀ ਲਾਹੌਰ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਜਿਸ 'ਚੋਂ ਸਾਰਾ ਦਿਨ ਪੜ੍ਹਦੇ ਨੇ, ਤੇ ਉਹ ਕਮਰਾ ਵੇਖ ਕੇ ਜਿਸ 'ਚੋਂ ਆਪਣੀ ਬੈਠਕ ਕਰਦੇ ਨੇ, ਜਿਹਦੇ 'ਚੋਂ ਵਿਆਖਿਆ ਕਰਦੇ ਨੇ ਜਿਹੜੀ ਬਾਅਦ 'ਚ ਕਿਤਾਬਾਂ ਬਣਦੀਆਂ ਨੇ। ਇਸ ਕਰਕੇ ਉੱਥੇ ਫਿਰੋਜ਼ ਸੰਸ ਵਾਲਿਆਂ ਦੀ ਉਸ ਦੁਕਾਨ 'ਤੇ ਜਾ ਕੇ ਆਏ ਜਿੱਥੇ ਪਾਕਿਸਤਾਨ ਦੀਆਂ ਸਭ ਤੋਂ ਵੱਧ ਦੁਕਾਨਾਂ ਦਾ ਡਿਸਪਲੇ ਹੈ। ਨੈਸ਼ਨਲ ਲਾਇਬ੍ਰੇਰੀ ਤਾਂ ਵੇਖੀ ਵੇਖੀ, ਨਾਲ ਦੀ ਨਾਲ ਉੱਥੇ ਉੱਥੋਂ ਦਾ ਜਿਹੜਾ ਨੈਸ਼ਨਲ ਮਿਊਜ਼ੀਅਮ ਹੈ, ਉਸ 'ਚ ਸ਼ਹੀਦ ਭਗਤ ਸਿੰਘ ਦੀ ਫੋਟੋ ਜਦੋਂ ਨਾ ਵੇਖੀ ਮੈਨੂੰ ਬੜੀ ਉਦਾਸੀ ਹੋਈ, ਫਿਰ ਸ਼ਹੀਦ ਭਗਤ ਸਿੰਘ ਦੀ ਫੋਟੋ ਉੱਥੇ ਮੈਂ ਗਿਫਟ ਕੀਤੀ ਜਾ ਕੇ। ਇਸ ਕਰਕੇ ਦਿਆਲ ਸਿੰਘ ਲਾਇਬ੍ਰੇਰੀ ਜਾ ਕੇ ਆਏ, ਭਾਵੇਂ ਉਸ ਵੇਲੇ ਅਗਨ ਭੇਟ ਹੋ ਚੁੱਕੀ ਸੀ, ਪਰ ਇਹਦੇ ਬਾਵਜੂਦ ਵੀ ਕੁਛ ਮੀਟਿੰਗਸ ਉੱਥੇ ਹੁੰਦੀਆਂ ਸੀ, ਉੱਥੋਂ ਦੇ ਪੱਤਰਕਾਰਾਂ ਨੂੰ ਮਿਲੇ, ਅਖਬਾਰ ਜੰਗ ਦੇ ਦਫ਼ਤਰ ਜਾ ਕੇ ਆਏ ਅਸੀਂ, ਰਾਜ ਬੱਬਰ ਹੋਰੀ ਵੀ ਉਹਦੇ ਸਾਡੇ ਨਾਲ ਸੀ। ਸੋ ਇਸ ਤਰ੍ਹਾਂ ਉਹ ਵਿਜ਼ਿਟ ਬੜੀ ਫਰੂਟਫੁੱਲ ਸੀ ਸਾਡੇ ਵਾਸਤੇ। ਅਲਹਮਰਾ ਦੇ ਵਿੱਚ ਫੋਕ ਮਿਊਜ਼ਿਕ ਫੈਸਟੀਵਲ ਸੀ, ਉਹਦੇ 'ਚ ਅਸੀਂ ਸ਼ਾਮਿਲ ਹੋਏ, ਇਸ ਸਥਾਨ ਵਿੱਚ ਜਿਹਦੇ 'ਚ ਪਹਿਲੀ ਵਾਰ ਹੰਸਰਾਜ ਹੰਸ ਪਾਕਿਸਤਾਨ ਜਾ ਕੇ ਪਰਫਾਰਮ ਕਰਕੇ ਆਏ। ਉੱਥੇ ਮੈਂ ਉਹਨਾਂ ਨੂੰ ਰਫੀ ਪੀਰ ਦੇ ਬੇਟੇ ਉਸਮਾਨ ਪੀਰਜ਼ਾਦਾ ਨੂੰ ਮਿਲਿਆ, ਉੱਥੇ ਮੈਂ ਆਲਮ ਲੋਹਾਰ ਦੇ ਪੁੱਤਰ ਆਰਿਫ ਲੋਹਾਰ ਨੂੰ ਪਹਿਲੀ ਵਾਰ ਮਿਲਿਆ, ਉੱਥੇ ਹੀ ਮੈਂ ਉਹਨਾਂ ਦਾ ਡੋਲਸ ਸ਼ੋਅ ਦੇਖਿਆ ਜਿਹੜਾ ਪਾਕਿਸਤਾਨ ਦਾ ਨੈਸ਼ਨਲ ਫੈਸਟੀਵਲ ਉੱਥੇ ਚੱਲ ਰਿਹਾ ਸੀ ਡੋਲਸ ਦਾ। ਸੋ ਉਦੋਂ ਹੀ ਸਾਨੂੰ ਆਹ ਕੁੜੀ ਮਿਲੀ ਜਿਹੜੀ ਹੁਣ ਵਿਚਾਰੀ ਚਲੀ ਗਈ ਪਿਛਲੇ ਮਹੀਨਿਆਂ 'ਚ, ਸਾਡੀ ਮਦੀਹਾ ਗਾਹਰ ਨੂੰ ਮਿਲਿਆ, ਉਹਦੇ ਘਰ ਜਾ ਕੇ ਆਏ। ਸੋ ਬੜਾ ਇੱਕ ਭਰਵਾਂ ਕਿਸਮ ਦਾ ਮੁਹੱਬਤ ਦਾ ਇੱਕ ਬੜਾ ਵੱਡਾ ਇੱਕ ਕਟੋਰਾ ਪੀਂਦੇ ਹਾਂ ਜਦੋਂ ਅਸੀਂ ਉਹ ਧਰਤੀਆਂ ਦੇ ਜਾਂਦੇ ਹਾਂ। ਤੁਸੀਂ ਲਹਿੰਦੇ ਪੰਜਾਬ ਦੇ ਸਾਹਿਤਕਾਰਾਂ ਦੀ ਸਿਰਜਣਾ ਬਾਰੇ ਗੱਲ ਕੀਤੀ, ਤੇ ਗੱਲ ਸਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੀ ਸਿਰਜਣਾ ਦੇ ਪਲ ਕਿਹੋ ਜਿਹੇ ਹੁੰਦੇ ਨੇ? ਜਦੋਂ ਤੁਸੀਂ ਸਿਰਜਣਾ ਕਰਦੇ ਹੋ ਉਹ ਪਲ ਕਿਹੋ ਜਿਹੇ ਹੁੰਦੇ ਨੇ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ? ਮੈਨੂੰ ਸੱਚ ਪੁੱਛਦਾ ਨਾ, ਹਾਂਜੀ, ਇਹ ਸਵਾਲ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ ਕਿਸੇ ਫੁੱਲ ਨੂੰ ਪੁੱਛੇ ਤੂੰ ਕਿਹੜੇ ਵੇਲੇ ਖੇਡਦਾ ਯਾਰ, ਤੂੰ ਕਦੋਂ ਮਹਿਕਦਾ। ਮੈਨੂੰ ਸਵਾਲ ਬੜਾ ਸੱਚ ਜਾਣੀ, ਇਹਦਾ ਜਵਾਬ ਮੇਰੇ ਕੋਲ ਕੋਈ ਨਹੀਂ ਹੈ। ਕਈ ਵਾਰ ਤਾਂ ਬਹੁਤ ਸ਼ੋਰ ਹੁੰਦਾ ਆਲ ਦੁਆਲ, ਤੇ ਉਸ ਸ਼ੋਰ 'ਚ ਵੀ ਮੈਂ ਆਪਣੇ ਅੰਦਰ ਕੁਛ ਨਾ ਕੁਛ ਸਿਰਜ ਰਿਹਾ ਹੁੰਦਾ, ਕਿਸੇ ਵੇਲੇ ਮੈਂ ਬਹੁਤ ਉਦਾਸ ਹੁੰਦਾ ਤੇ ਮੇਰੇ ਅੰਦਰ ਖੇੜੇ ਦੀ ਕੋਈ ਗੱਲ ਆ ਜਾਂਦੀ, ਚੇਤੇ ਆ ਜਾਂਦੀ, ਤੇ ਮੈਂ ਉਦਾਸੀ ਨੂੰ ਸਾਰੀ ਥੁੱਕ ਦਿੰਦਾ ਤੇ ਖੇੜੇ ਦਾ ਕੋਈ ਗੀਤ ਲਿਖ ਲੈਂਦਾ। ਕਿਤੇ ਕੋਈ ਬਹੁਤ ਵੱਡੀ ਵੰਗਾਰ ਬਣਦੀ ਹੈ ਤੇ ਮੈਨੂੰ ਸੁੱਝਦੇ ਕੱਖ ਨਹੀਂ ਲਿਖਣ ਵਾਸਤੇ, ਕਿਤੇ ਕੋਈ ਘਟਨਾ ਐਸੀ ਵਾਪਰਦੀ ਹੈ ਕਿ ਮੈਂ ਸਾਰੇ ਪਿਘਲ ਜਾਂਦਾ, ਇਹ ਕੁਛ ਨਹੀਂ ਕਹਿ ਸਕਦਾ। ਤੇ ਜਦੋਂ ਮੈਂ 2013 ਚ ਗਿਆ ਵਰਲਡ ਪੰਜਾਬੀ ਕਾਨਫਰੰਸ ਸੀਗੀ ਪੀਸ ਤੇ ਉੱਥੇ ਲਾਹੌਰ, ਤੇ ਮੈਂ ਉੱਥੇ ਬਾਰਡਰ ਜੋ ਕ੍ਰਾਸ ਕੀਤਾ ਤੇ ਇੱਛਾ ਜ਼ਾਹਰ ਕੀਤੀ ਆਪਣੇ ਹੋਸਟ ਨੂੰ, ਕਿਹਾ ਕਿ ਅਸੀਂ ਮੈਂ ਚਾਹੁੰਦਾ ਵਿਆਹ ਕਿ ਮੈਂ ਆਪਣੇ ਪਿੰਡ ਜਾ ਕੇ ਆਵਾਂ ਜਾਂ ਘੱਟੋ ਘੱਟ ਨਨਕਾਣਾ ਸਾਹਿਬ ਤਾਂ ਜਾ ਹੀ ਆਵਾਂ ਨਾ। ਤੇ ਉਹ ਕਹਿੰਦੇ ਵੀ ਬਹੁਤ ਹਾਲਾਤ ਵਿਗੜੇ ਹੋਏ ਨੇ, ਦੂਸਰਾ ਟਰਕੀ ਦੇ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਹੈ ਲਾਹੌਰ ਦੇ ਵਿੱਚ, ਤੇ ਕਿਸੇ ਨੇ ਅਲਾਓ ਨਹੀਂ ਕਰਨਾ ਤੁਹਾਨੂੰ ਵੀ ਤੁਸੀਂ ਜਾ ਸਕੋ, ਟੈਨਸ਼ਨ ਬੜੀ ਹੈ। ਵਾਗੇ ਤੋਂ ਲਾਹੌਰ ਤੱਕ ਜਿਹੜਾ ਪਿੰਡ ਹੈ ਉਹ ਸਾਰਾ ਹੀ 20 ਮੀਲ ਦਾ, ਬਹੁਤਾ ਜ਼ਿਆਦਾ ਨਹੀਂ ਹੈਗਾ।
20 ਮੀਲ ਵੀ ਮੈਂ ਜ਼ਿਆਦਾ ਕਹਿ ਤਾਂ ਸ਼ਾਇਦ ਉਹ ਘੱਟ ਹੈ। ਅੱਛਾ ਜੀ। ਮਤਲਬ ਹੋਟਲ ਤੱਕ ਪਹੁੰਚਦਾ ਮੈਂ ਇੱਕ ਗਜ਼ਲ ਲਿਖ ਚੁੱਕਿਆ ਸੀ। ਅੱਛਾ ਜੀ। ਉਹ ਇਸ ਤਰ੍ਹਾਂ ਸ਼ੁਰੂ ਹੁੰਦਾ ਕਿ ਆਪਣੇ ਘਰ ਪਰਦੇਸੀਆਂ ਵਾਂਗੂ ਪਰਤਣ ਦਾ ਅਹਿਸਾਸ ਕਿਉਂ ਹੈ, ਆਪਣੇ ਘਰ ਪਰਦੇਸੀਆਂ ਵਾਂਗੂ ਪਰਤਣ ਦਾ ਅਹਿਸਾਸ ਕਿਉਂ ਹੈ, ਮੈਂ 47 ਮਗਰੋਂ ਜੰਮਿਆ ਮੇਰੇ ਪਿੰਡੇ ਲਾਸ ਕਿਉਂ ਹੈ। ਸ਼ਹਿਰ ਲਾਹੌਰ ਚ ਜਾ ਕੇ ਵੀ ਨਨਕਾਣੇ ਜੇ ਮੈਂ ਜਾ ਨਹੀਂ ਸਕਦਾ, ਸ਼ਹਿਰ ਲਾਹੌਰ ਜਾ ਕੇ ਜੇ ਨਨਕਾਣੇ ਵੀ ਮੈਂ ਜਾ ਨਹੀਂ ਸਕਦਾ, ਪਾਗਲ ਵਕੜੀ ਪਾ ਕੇ ਮਿਲਦਾ ਸਤਲੁਜ ਨਾਲ ਬਿਆਸ ਕਿਉਂ ਹੈ। ਮਤਲਬ ਕਿਹੜੀ ਗੱਲ ਨੇ ਕਿਹੜੇ ਵੇਲੇ ਖਿੜ ਪੈਣਾ, ਉਹਦਾ ਕੋਈ ਮੌਸਮ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ। ਕਈ ਵਾਰ ਮੈਂ ਚੇਤੇ ਕਰਦਾ ਹੁੰਦਾ ਕਿ ਸਾਰੀ ਕਾਇਨਾਤ ਸੁੱਤੀ ਹੁੰਦੀ ਹੈ, ਮੇਰਾ ਟੱਬਰ ਸਾਰਾ ਸੁੱਤਾ ਹੁੰਦਾ, ਤੇ ਮੈਂ ਰਾਤ ਨੂੰ ਜਾਗ ਕੇ ਹਨੇਰੇ ਦੇ ਵਿੱਚ ਹੀ ਕਈ ਵਾਰੀ ਕਈ ਚੀਜ਼ਾਂ ਐਸੀਆਂ ਆਪਣੇ ਮੋਬਾਈਲ ਫੋਨ ਤੇ ਲਿਖ ਲੈਂਦਾ ਕਿ ਦੂਸਰੇ ਕੰਨ ਵੀ ਨਹੀਂ ਪਤਾ ਲੱਗਦਾ, ਤੇ ਸਵੇਰੇ ਉੱਠ ਕੇ ਜਦੋਂ ਪੜ੍ਹਦਾ ਦੁਬਾਰਾ ਤੇ ਲੱਗਦਾ ਕਿ ਕਰਤਾਰੀ ਪਾਲ ਜਦੋਂ ਮੈਂ ਨਾ ਸਾਂਭਦਾ ਤਾਂ ਸ਼ਾਇਦ ਉਹਨੇ ਖਿਸਕ ਜਾਣਾ ਸੀ। ਇੱਕ ਵਾਰ ਮੈਨੂੰ ਗਜ਼ਲ ਦੇ ਸ਼ੇਰ ਯਾਦ ਆਉਂਦੇ ਨੇ ਕਿ ਗਜ਼ਲ ਮੈਂ ਲਿਖੀ ਸੀ ਕਿ ਆਪਣੀ ਜਾਚੇ ਉਹ ਤਾਂ ਵੱਡੇ ਘਰ ਜਾਂਦਾ ਹੈ, ਆਪਣੀ ਜਾਚੇ ਉਹ ਤਾਂ ਵੱਡੇ ਘਰ ਜਾਂਦਾ ਹੈ, ਵਿੱਚ ਸਮੁੰਦਰ ਜਾ ਕੇ ਦਰਿਆ ਮਰ ਜਾਂਦਾ ਹੈ। ਆਪਣੀ ਜਾਚੇ ਉਹ ਤਾਂ ਵੱਡੇ ਘਰ ਜਾਂਦਾ ਹੈ, ਵਿੱਚ ਸਮੁੰਦਰ ਜਾ ਕੇ ਦਰਿਆ ਮਰ ਜਾਂਦਾ ਹੈ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ। ਇਹ ਜੋ ਆਤਿਸ਼ਬਾਜ਼ੀ ਸਾਨੂੰ ਵੇਚ ਰਿਹਾ ਹੈ, ਆਪਣੀ ਚੀਚੀ ਝੁਲਸ ਜਾਣ ਤੇ ਡਰ ਜਾਂਦਾ ਹੈ। ਇਹਦੇ ਚ ਖੇਰ ਸੀਗਾ ਜਿਹੜਾ ਮੈਨੂੰ ਜਸਵੀਰ ਬੜਾ ਹੀ ਚੰਗਾ ਲੱਗਦਾ ਕਿ ਦਿਲ ਨੂੰ ਇੰਨੀ ਦੌਲਤ ਵੀ ਨਾ ਬਖਸ਼ ਦਿਆ ਕਰ, ਦਿਲ ਨੂੰ ਇੰਨੀ ਦੌਲਤ ਵੀ ਨਾ ਬਖਸ਼ ਦਿਆ ਕਰ, ਛੋਟਾ ਬਰਤਨ ਕੰਢਾ ਤੀਕਰ ਭਰ ਜਾਂਦਾ ਹੈ। ਸ਼ਰਾਰਤੀ ਜਿਹਾ ਸ਼ੇਰ ਸੀ ਵੀ ਬਹੁਤੀ ਵਾਰੀ ਜਾਗਦਿਆਂ ਹਿੰਮਤ ਨਹੀਂ ਪੈਂਦੀ, ਬਹੁਤੀ ਵਾਰੀ ਜਾਗਦਿਆਂ ਹਿੰਮਤ ਨਹੀਂ ਪੈਂਦੀ, ਜੋ ਕੁਝ ਬੰਦਾ ਸੁਪਨੇ ਦੇ ਵਿੱਚ ਕਰ ਜਾਂਦਾ ਹੈ। ਉਹਦੇ ਸ਼ੇਰ ਸੀ ਇੱਕ ਲਾਸਟ ਸ਼ੇਰ ਸੀ ਕਿ ਮਾਂ ਬੋਲੀ ਮਾਂ ਜਨਨੀ ਤੇ ਮਾਂ ਧਰਤੀ ਕੋਲੋਂ ਟੁੱਟ ਕੇ ਬੰਦਾ ਮਰਦਾ ਮਰਦਾ ਮਰ ਜਾਂਦਾ ਹੈ, ਆਪਣੀ ਜਾਚੀ ਉਹ ਤਾਂ ਵੱਡੇ ਘਰ ਜਾਂਦਾ ਹੈ, ਵਿੱਚ ਸਮੁੰਦਰ ਜਾ ਕੇ ਦਰਿਆ ਮਰ ਜਾਂਦਾ ਹੈ। ਹੁਣ ਇਹ ਗਜ਼ਲ ਮੈਂ ਉਦਣ ਮੈਨੂੰ ਲੱਗਦਾ ਮੈਂ 2008 ਦੇ ਵਿੱਚ ਆਪਣੀ ਸਰਦਾਰਨੀ ਸਮੇਤ ਜਸਵਿੰਦਰ ਕੌਰ ਦੇ ਨਾਲ ਉਦੋਂ ਮੈਂ ਅਮਰੀਕਾ ਗਿਆ ਹੋਇਆ ਸੀ ਤੇ ਉੱਥੇ ਮੈਂ ਰਾਤ ਨੂੰ ਮਤਲਬ ਲਗਭਗ ਤੜਕੇ ਦਾ ਸਮਾਂ ਸੀ 2-2:30 ਵਜੇ ਦਾ ਜਦੋਂ ਮੈਂ ਮਤਲਬ ਇਸ ਗਜ਼ਲ ਨੂੰ ਸੰਪੂਰਨ ਕੀਤਾ। ਇਹ ਇਹ ਮਤਲਬ ਤੁਸੀਂ ਕਿਹੜੇ ਕਰਤਾਰੀ ਪਾਲ ਨੇ ਕਦੋਂ ਤੋਂ ਢਾ ਲੈਣਾ ਆ ਕੇ, ਤੁਸੀਂ ਮੁਕਤ ਨਹੀਂ ਹੋ ਸਕਦੇ। ਤੇ ਕਈ ਵਾਰੀ ਤੁਸੀਂ ਕਿੰਨ ਕੇ ਚੀਜ਼ ਕੋਈ ਕਹਿਣੀ ਚਾਹੁੰਦੇ ਹੋ ਤੁਹਾਡੇ ਕੋਲ ਕਹੀ ਨਹੀਂ ਜਾਂਦੀ, ਹੁੰਦਾ ਇਸ ਤਰ੍ਹਾਂ ਕਈ ਵਾਰੀ। ਸੋ ਕਰਤਾਰੀ ਪਲ ਜਿਹੜਾ ਨਾ ਉਹ ਤਾਂ ਗੁਰਬਚਨ ਭੁੱਲਰ ਦੀ ਕਹਾਣੀ ਇੱਕ ਬੜੀ ਕਮਾਲ ਦੀ ਹੈ, 72 ਤੇ ਉਹਦੇ ਚ ਮੁਟਿਆਰ ਕਹਿੰਦੀ ਹੈ ਕਿ ਮਾਂ ਜਦ ਮੈਂ ਜਵਾਨੀ ਆ ਗਈ ਨਾ ਮੈਨੂੰ ਦੱਸ ਦੇ ਕਿ ਪੁੱਤਰ ਮੈਂ ਕੀ ਦੱਸਣਾ, ਤੂੰ ਤਾਂ ਆਪ ਹੀ ਕੰਢਿਆਂ ਤੋਂ ਬਾਹਰ ਹੋ ਤੁਰ ਤੁਰੀ ਫਿਰਨਾ। ਸਰ ਜਦੋਂ ਕਰਤਾਰੀ ਪਲ ਆਉਂਦਾ ਨਾ ਉਦੋਂ ਤੁਹਾਨੂੰ ਕੱਖ ਨਹੀਂ ਪਤਾ ਲੱਗਦਾ, ਉਦੋਂ ਤੁਸੀਂ ਇਹਦੇ ਬਾਰੇ ਮੇਰੀ ਕਵਿਤਾ ਜੇ ਤੁਸੀਂ ਕਿਤਾਬ ਤੋਂ ਪੜ੍ਹਨ ਦੀ ਮੈਨੂੰ ਪ੍ਰਵਾਨਗੀ ਦਿਓ ਤਾਂ ਮੈਂ ਸੁਣਾ ਸਕਦਾ ਕਵਿਤਾ ਵਹਿਣ ਨਿਰੰਤਰ ਉਹ ਸਿਰਜਣ ਪ੍ਰਕਿਰਿਆ ਬਾਰੇ ਕਵਿਤਾ ਮੇਰੀ ਜ਼ਰੂਰ ਜੀ ਸਾਡਾ ਸਿਰਜਣ ਪ੍ਰਕਿਰਿਆ ਬਾਰੇ ਜਸਵੀਰ ਮੇਰੀ ਕਵਿਤਾ ਕਵਿਤਾ ਵਹਿਣ ਨਿਰੰਤਰ ਕਵਿਤਾ ਮੇਰੇ ਮਨ ਅੰਤਰ ਦੀ ਮੂਕ ਵੇਦਨਾ ਹਨੇਰੇ ਤੋਂ ਚਾਨਣ ਵੱਲ ਜਾਂਦੀ ਇੱਕ ਪਗਡੰਡੀ ਹਰੇਕ ਚੋਰ ਦਰਖਤਾਂ ਵਿੱਚ ਦੀ ਦਿਸਦਾ ਚਾਨਣ ਤਰਤ ਸਮੁੰਦਰ ਦਰਿਆ ਅੰਬਰ ਚੰਦ ਤੇ ਤਾਰੇ ਇਸ ਦੀ ਬੁੱਕਲ ਬਹਿੰਦੇ ਸਾਰੇ ਇੱਕ ਲਾਪੇ ਵਿੱਚ ਆਤਮ ਬਚਨੀ ਗੀਤ ਕਿਸੇ ਕੋਇਲ ਦਾ ਸੁੱਚਾ ਅੰਬਾਂ ਦੀ ਝੰਗੀ ਵਿੱਚ ਬਹਿ ਕੇ ਜੋ ਖੁਦ ਨੂੰ ਆਪ ਸੁਣਾਵੇ ਜਿਉਂ ਅੰਬਰਾਂ ਚੋਂ ਸੜਦੀ ਤਪਦੀ ਧਰਤੀ ਉੱਤੇ ਮੀਂਹ ਵਰ ਜਾਵੇ ਪਹਿਲੀਆਂ ਕਣੀਆਂ ਪੈਣ ਸਾਰ ਜੋ ਮਿੱਟੀ ਚੋਂ ਇੱਕ ਸੁੰਦੀ ਸੁੰਦੀ ਖੁਸ਼ਬੂ ਆਵੇ ਉਹੀ ਤਾਂ ਕਵਿਤਾ ਖਵਾਵੇ ਕਵਿਤਾ ਤਾਂ ਜ਼ਿੰਦਗੀ ਦਾ ਗਹਿਣਾ ਇਸ ਬਿਨ ਰੂਹ ਵਿਧਵਾ ਹੋ ਜਾਵੇ ਰੋਗਣ ਸੋਗਣ ਮਨ ਦੀ ਬਸਤੀ ਤਰਲ ਜਿਹਾ ਮਨ
ਇੱਕਦਮ ਜਿਉ ਪੱਥਰ ਬਣ ਜਾਵੇ, ਸ਼ਬਦ ਅਹਲਿਆ ਬਣ ਜਾਵੇ ਤਾਂ ਕਵਿਤਾ ਵਿੱਚ ਆਰਾਮ ਜਗਾਵੇ। ਕਵਿਤਾ ਤਾਂ ਸਾਹਾਂ ਦੀ ਸਰਗਮ, ਜੀਵੇ ਤਾਂ ਧੜਕਣ ਬਣ ਜਾਵੇ, ਨਿਰਜਨ ਹਸਤੀ ਚੁੱਕ ਨਾ ਹੋਵੇ ਜਦ ਤੁਰ ਜਾਵੇ। ਜ਼ਿੰਦਗੀ ਦੀ ਰਣ ਭੂਮੀ ਅੰਦਰ ਕਦੇ ਇਹੀ ਅਰਜੁਨ ਬਣ ਜਾਵੇ, ਮੱਛੀ ਦੀ ਅੱਖ ਵਿੰਨਣ ਖਾਤਰ ਇੱਕ ਸੁਰ ਹੋਵੇ, ਸਿਰਫ ਨਿਸ਼ਾਨਾ ਫੁੰਡਣਾ ਚਾਹੇ, ਪਰ ਸ਼ਬਦਾਂ ਦੀ ਅਦਭੁਤ ਲੀਲਾ ਚਿੱਲੇ ਉੱਪਰ ਤੀਰ ਚਾੜ ਕੇ ਸੋਚੀ ਜਾਵੇ, ਆਪਣੀ ਜਿੱਤ ਦੀ ਖਾਤਰ ਮੱਛੀ ਨੂੰ ਵਿੰਨ ਦੇਵਾਂ ਇਹ ਨਾ ਭਾਵੇ। ਕਵਿਤਾ ਤਾਂ ਸਾਜ਼ਾਂ ਦਾ ਮੇਲਾ, ਸ਼ਬਦਾਂ ਦੀ ਟੁਣਕਾਰ ਜਗਾਵੇ, ਤਬਲੇ ਦੇ ਦੋ ਪੁੜਿਆਂ ਵਾਂਗੂ ਭਾਵੇਂ ਅੱਡਰੀ ਅੱਡਰੀ ਹਸਤੀ ਮਿਲਤ ਹੋਵੇ, ਇੱਕ ਸਾਹ ਆਵੇ ਕਾਇਨਾਤ ਨੂੰ ਝੂਮਣ ਲਾਵੇ, ਬਿਰਖ ਬਰੂਟਿਆਂ ਸੁੱਕਿਆਂ ਤੇ ਹਰਿਆਵਲ ਆਵੇ। ਤੂੰਬੀ ਦੀ ਟੁਣਕਾਰ ਹੈ ਕਵਿਤਾ, ਖੀਵਾ ਹੋ ਕੇ ਜਦ ਕੋਈ ਯਮਲਾ ਪੋਟੇ ਲਾਵੇ, ਕਣ ਕਣ ਫੇਰ ਵਜਦ ਵਿੱਚ ਆਵੇ, ਸਾਹ ਨੂੰ ਰੋਕਾਂ ਧੜਕਣ ਨੂੰ ਰਫਤਾਰ ਨਾ ਕਿਧਰੇ, ਮੇਰੇ ਤੋਂ ਪਲ ਖੋਹ ਲੈ ਜਾਵੇ, ਇਹ ਕਰਤਾਰੀ ਪਲ ਹੀ ਤਾਂ ਕਵਿਤਾ ਖਵਾਵੇ। ਕਵਿਤਾ ਤਾਂ ਕੇਸੂ ਦਾ ਫੁੱਲ ਹੈ, ਖਿੜਦਾ ਹੈ ਜਦ ਜੰਗਲ ਵੇਲੇ, ਅੰਬਰ ਦੇ ਵਿੱਚ ਰੰਗਾਂ ਦੇ ਫਿਰ ਲੱਗਦੇ ਮੇਲੇ, ਤਪਦੇ ਜੂਨ ਮਹੀਨੇ ਵਿੱਚ ਵੀ ਬਿਰਖ ਨਪੱਤਰੇ ਦੀ ਟਾਹਣੀ ਤੇ ਕੱਲਾ ਖਿੜਦਾ ਕੱਲਾ ਬਲਦਾ ਇਹ ਨਾ ਢਲਦਾ, ਕਹਿਰਵਾਨ ਸੂਰਜ ਵੀ ਘੂਰੇ ਵਗਣ ਵਿਰੋਲੇ ਅੰਨੇ ਬੋਲੇ, ਆਪਣੀ ਧੁੰਨ ਦਾ ਪੱਕਾ ਇਹ ਨਾ ਪੈਰੋਂ ਡੋਲੇ। ਜ਼ਿੰਦਗੀ ਦੇ ਉਪਰਾਮ ਪਲਾਂ ਵਿੱਚ ਕਵਿਤਾ ਮੇਰੀ ਧਿਰ ਬਣ ਜਾਵੇ, ਮਸਲੇ ਦਾ ਹੱਲ ਨਹੀਂ ਦੱਸਦੀ ਤਾਂ ਫਿਰ ਕੀ ਹੋਇਆ, ਦਏ ਹਨੇਰਾ ਦਏ ਹੁੰਗਾਰਾ। ਜ਼ਿੰਦਗੀ ਦੇ ਉਪਰਾਮ ਪਲਾਂ ਵਿੱਚ ਕਵਿਤਾ ਮੇਰੀ ਧਿਰ ਬਣ ਜਾਵੇ, ਮਸਲੇ ਦਾ ਹੱਲ ਨਹੀਂ ਦੱਸਦੀ ਤਾਂ ਫਿਰ ਕੀ ਹੋਇਆ, ਦਏ ਹੁੰਗਾਰਾ ਫਿਰ ਅੰਬਰੋਂ ਨੇਰਾ ਛੱਟ ਜਾਵੇ, ਰਹਿਮਤ ਬਣ ਜਾਂਦੀ ਹੈ ਕਵਿਤਾ ਜਦ ਬੰਦਾ ਕਿਧਰੇ ਘਿਰ ਜਾਵੇ, ਜਦ ਫਿਰ ਜਾਪੇ ਸਾਹ ਰੁਕਦਾ ਹੈ, ਅਗਲਾ ਸਾਹ ਹੁਣ ਖਬਰੇ ਆਵੇ ਜਾਂ ਨਾ ਆਵੇ, ਪੋਲੇ ਪੋਲੇ ਪੈਰੀ ਤੁਰਦੀ ਤੁਰਦੀ ਮੇਰੇ ਨੇੜੇ ਆਵੇ, ਜੀਕਣ ਮੇਰੀ ਜੀਵਨ ਸਾਥਣ ਅਣਲਿਖਿਆ ਗੀਤ ਸੁਣਾਵੇ। ਰਹਿਮਤ ਬਣ ਜਾਂਦੀ ਹੈ ਕਵਿਤਾ ਜਦ ਬੰਦਾ ਕਿਧਰੇ ਘਿਰ ਜਾਵੇ, ਜਦ ਫਿਰ ਸਾਹ ਰੁਕਦਾ ਜਾਪੇ, ਅਗਲਾ ਸਾਹ ਹੁਣ ਖਬਰੇ ਆਵੇ ਜਾਂ ਨਾ ਆਵੇ, ਪੋਲੇ ਪੋਲੇ ਪੈਰੀ ਤੁਰਦੀ ਨੇੜੇ ਆਵੇ, ਜੀਕਣ ਮੇਰੀ ਜੀਵਨ ਸਾਥਣ ਅਣਲਿਖਿਆ ਕੋਈ ਗੀਤ ਸੁਣਾਵੇ, ਮਨ ਦਾ ਚੰਬਾ ਖਿੜ ਪੁਰ ਜਾਵੇ, ਮਖਮੂਰੀ ਵਿੱਚ ਮੈਨੂੰ ਕੁਝ ਵੀ ਸਮਝ ਨਾ ਆਵੇ। ਕਵਿਤਾ ਵਹਿਣ ਨਿਰੰਤਰ ਜੀਕੋ, ਚਸ਼ਮੇ ਫੁੱਟੇ ਧਰਤੀ ਸਿੰਜੇ ਤੇ ਆਖ ਨੂੰ ਅੰਬਰ ਥਾਣੀ, ਤਲਕ ਸਮੁੰਦਰ ਵਿੱਚ ਰਲ ਜਾਵੇ, ਆਪਣੀ ਹਸਤੀ ਆਪ ਮਿਟਾਵੇ। ਸੋ ਮੈਂ ਤਾਂ ਇੰਨੀ ਗੱਲ ਹੀ ਸਮਝਦਾ ਕਵਿਤਾ ਦੀ, ਵੱਧ ਨਹੀਂ ਸਮਝ ਨੂੰ ਇੰਜ ਲੱਗਦਾ ਹੁੰਦਾ ਕਿ ਜਿਹੜੀ ਸ਼ਾਇਰੀ ਹੈ ਨਾ ਉਹ ਸਿਰਫ ਉਹਨਾਂ ਸੰਵੇਦਨਸ਼ੀਲ ਮਨਾਂ ਦੇ ਵਿੱਚ ਹੀ ਵਾਸ ਕਰਦੀ ਹੈ ਜਿਨ੍ਹਾਂ ਦੇ ਡੇਲੇ ਪੱਥਰ ਦੇ ਨਹੀਂ ਹੁੰਦੇ, ਜਿਨ੍ਹਾਂ ਦੇ ਉੱਥਰੋਂ ਆਉਂਦੇ ਨੇ, ਬਾਕੀ ਘਰਾਂ 'ਚ ਜਾਂ ਵੜਦੀ ਹੀ ਨਹੀਂ ਹੈ, ਇੱਕ ਮਾਊ ਪੁੱਤ ਦੇ ਘਰ 'ਚ ਬਹੁਤ ਘੱਟ ਜਾਂਦੀ ਹੈ। ਦੋਸਤੋ ਇਹ ਸਨ ਸਾਹਿਤਕਾਰ ਗੁਰਭਜਨ ਗਿੱਲ ਜੀ, ਇਹਨਾਂ ਨਾਲ ਮੁਲਾਕਾਤ ਦਾ ਬਾਕੀ ਹਿੱਸਾ ਤੁਸੀਂ ਅਗਲੀ ਵੀਡੀਓ ਵਿੱਚ ਦੇਖੋਗੇ, ਔਰ ਜਿਨ੍ਹਾਂ ਦੋਸਤਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਹੁਣੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤਦ ਤੱਕ ਦੇ ਲਈ ਧੰਨਵਾਦ।